सोहणे रब ने बनाया जग सोहणा ते तरह तरह के लोग विश्वास करदे सोहणे रब ने बनाया जग सोहणा ते तरह तरह के लोग विश्वास करदे छिक आ जाए तो कम नहीं होना बिल्ली लंघण ते भी यही आस करदे कां बोले ते कहण परौणा आउणा ते झाड़ू फेर दे कुर्सियां साफ कर दे औखा टाइम जदों आउंदा बंदे उत्ते ते फिर कहिंदा बंदा रब्बा मैनू माफ़ कर दे ते फिर कहिंदा बंदा रब्बा मैनू माफ़ कर दे। ये दविंदर होठ दीयां लाइनां जी बड़ी देर दीयां लिखियां होईयां वो अज्ज फिर तुहाडे नाल सांझियां कीतियां इन्हां लाइनां नाल मैं हाजिर हां जी जगतार सिंह जग्गी सब तो पहलां जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियां नूं मेरे वल्लों हमेशा दी तरह प्यार भरी सत श्री अकाल नमस्कार आदाब सलाम हैलो है ते नाल दी नाल बहुत बहुत निघा स्वागत अज्ज दे इस लाइव शो दे विच। कल फ्रिज तों जाना पै गया सीगा ते उत्थे फिर लेट हो गया इस करके कल दा प्रोग्राम लाइव नहीं कर सके सो अज्ज लाइव लैके प्रोग्राम हाजिर हां गल्लां बातां दी गल करिए। तो जिवें मैं गल कीती है शुरू दे विच कि लोक विश्वास जिहड़े हैगे ने उन्हां दी अज्ज गल करांगे पर उस तो पहले थोड़ी जी गल कर लीए जी क्योंकि जिहड़ा करंट मुद्दा हैगा वह भी गल करनी बनती है। मैं बड़ी गल पंजाब दी करदा हुंदा बाकी होर पे भारत की बड़ी गल नहीं करी दी क्योंकि पंजाब दे नाल ही साडा बड़ा लैणा देणा हैगा। तो नवजोत सिद्धू ने जलंधर दे विच काफ़ी वड्डा इकट्ठ किया बड़ी चंगी गल है जी वह भी अपनी ताकत दिखा रहा है कि मैं भाई माड़ा नहीं पर उस तो पहला कैप्टन साहब ना कल परसों कहते सुखावे माहौल दे विच बड़ी गलबात हुई है मोढ़े तो मोढ़ा हाथ हाथ रख के मोढ़े तो मोढ़े तो हाथ रख के तो कैप्टन साहब नूं कहते उन्होंने दसे जिहड़े नुकते भी भाई साहब आपां नूं करने पैने आ सरकार नूं तां कम सूत होना। तो कैप्टन साहब ने दो टुक ये बयान देता मीडिया विच भी जिहड़ियां गल्लां इन्हां ने कहियां वो असीं ऑलरेडी कर रहे हैं ये कोई नवी गल नहीं हैगी। चलो उन्होंने दाव दे बेचारे लैके गए सी वाहवा सारा थब्बा इकट्ठा करके तो पर उन्होंने दो टुक गल मुकाती ये असी सारा कुछ पहले ही सरकार करी जा रही है। जलंधर वाली भी जी रैली टाइप कह लो मीटिंग सी इत्थे ते उत्थे भी वाहवा सिद्धू साहब ने बहुत जोरां शोरां ने शेर शनाश ना के हाथ पैर इधर मार के ठोको ताली चकदे फट्टे नप्पदे किली वाला पूरा माहौल बना के ये कहा भी बेअदमियां दा जी जांच होनी चाहिए बेअदमी वाले अंदर होने चाहिए आ बिजली जिहड़ा बिजली समझौते हैगे ने वो रद्द होने चाहिए आ फलाना ये होना चाहिए किसानों के बिल जिहड़े कानून तिन्ने वो रद्द होने चाहिए आ भी ये सिद्धू साहब नूं बंदा पुछे भी चंगे भले दुखी थोनू सियाणा मनदे ने भी ये गल्लां तां सारी दुनिया कहिंदी है रद्द होने किवें वो दसो हाँ तो तुसीं हर जगह भाषण दे दिंदे आ असीं भी इत्थे रौला पाई जांदे जी आह नहीं होना चाहिए वह नहीं होना चाहिए पंजाब के लोग धरने दे रौला पाई जांदे भी आह नहीं होना चाहिए वह नहीं होना चाहिए तो तुसीं भी अज यही गल कही है कोई नवीं गल होवे ये चीज़ां तां सारे ही कह रहे ने भी आह चीज़ बंद होनी चाहिए रद्द होनी चाहिए है। सिद्धू साहब प्रधान बन गए हुण यह दसो भी होनी किवें आ हल दसो बीमारी का सब नूं पता है तो जे बीमारी ही दसनी है भी तैनू तो भाई तेरा सिर दुखदा तेरा सिर दुखदा तो वह तो फिर काम खराब हो जाना उसका हल दसना पवेगा भी तेरा सिर दुखदा तो आह चीज़ गोली खाएगा तां तेरा काम सूत आना है। सो बाकी सिद्धू साहब खुद सियाने ने चलो असी गल कीती है अज फिर एक काफ़ी अरसे तो बाद लोक विश्वासों की गल करांगे सियाने कहिंदी है भी ज्ञान ते विश्वास दोनों बहुत नेड़े नेड़े है बहुत डूंगा रिश्ता दोहां दा आपस ज्ञान दा ते विश्वास दा। ज्ञान जिहड़ा वो जानन दी भावना हुंदी उहदे च ज्ञान दे विच जानन दी भावना हुंदी है ते विश्वास दे विच हुंदी है मनन दी गल्लां तोएं नेड़े तेरी आ गल मुकदी इही आ कि भी असीं बहुत सारे लोक विश्वास जिहड़े बड़ी सदियां तों करते आ रहे हैं अज भी करते हैं लोग विश्वास वो होंगे जो लोगों के विश्वास बनिया होंगे गल का भी अगर ए करिए तो ए हों तो ए करिए तो ए हों। मैं परसों चौथे फोन आया किसी का लेडीज़ का वो कहते भी तुहानू याद है भी पिंडां दे विच जदों जिहड़े पशु हैगे डंगर पशु मझां खास तौर पर जां गावां तो उन्हां दुध नूं हट जांदियां सी ते इक टूणा करदे हुंदे सी तो टूणा करन नाल दुध वो सही देन लग पैंदा सी टूणा शायद वो किसी चीज़ के उपर दी लगाया जाता सीगा वो मैनूं फिर बड़ा इन्ना नहीं पता साडे दर्शकों नूं कोई पता होवे तो दस दिओ ये विश्वास मन्निया जाता सी भी इस तरह करन नाल पशु जिहड़े वो दुध देन लग पैंदे हो सकदा उहदे च कोई
ਸੈਂਟੀਫਿਕ ਕਾਰਨ ਵੀ ਹੋਵੇ ਸ਼ਾਇਦ ਆਹ ਕੀ ਨਿਰਾਦਰ ਹੁੰਦਾ ਕਿ ਨਿਸ਼ਾਦਰ ਹੁੰਦਾ ਅਤੇ ਨਾਲ ਗੂਗਲ ਹੁੰਦੀ ਇੱਕ ਉਹਦੀ ਧੂਣੀ ਵਗੈਰਾ ਦੇ ਕੇ ਸ਼ਾਇਦ ਉਹਦੇ ਉੱਪਰ ਹੀ ਲਗਾਉਂਦੇ ਸੀ ਕੋਈ ਟੈਕਨੀਕਲ ਪੁਆਇੰਟ ਵੀ ਹੋ ਸਕਦਾ ਪਰ ਉਹ ਇੱਕ ਲੋਕ ਵਿਸ਼ਵਾਸ ਬਣਿਆ ਹੋਇਆ ਸੀ ਕਿ ਇਹ ਇਸ ਤਰ੍ਹਾਂ ਕਰਨਾ ਆਹ ਚੀਜ਼ ਇੱਦਾਂ ਹੋ ਜਾਂਦੀ ਹੈ ਸਾਡੇ ਇੱਕ ਕਾਲਰ ਪਹਿਲਾਂ ਕਾਫੀ ਦੇਰ ਜੁੜਦੇ ਹੁੰਦੇ ਸੀ ਨਾਲ ਉਹ ਕਹਿੰਦੇ ਜੀ ਮੈਂ ਹੱਥ ਹੌਲਾ ਕਰਦਾ ਹੱਥ ਹੌਲਾ ਜਿਹਨੂੰ ਅਸੀਂ ਕਹਿੰਦੇ ਹਾਂ ਸੌਖੇ ਸ਼ਬਦ 'ਚ ਹਥੌਲਾ ਕਹਿ ਦੀਦਾ ਵੀ ਮੈਂ ਹੱਥ ਹੌਲਾ ਕਰਦਾ ਬੰਦਾ ਬਿਲਕੁਲ ਸਹੀ ਹੋ ਜਾਂਦਾ ਇਹ ਵੀ ਇੱਕ ਵਿਸ਼ਵਾਸ ਬਣਿਆ ਹੋਇਆ ਦਿਮਾਗੀ ਤੌਰ 'ਤੇ ਕੀ ਹੈ ਸੈਂਟੀਫਿਕ ਇਹਦੇ ਕੀ ਕਾਰਨ ਹੈਗੇ ਨੇ ਪਰ ਇਹ ਇੱਕ ਲੋਕ ਵਿਸ਼ਵਾਸ ਬਣਿਆ ਹੋਇਆ ਵੀ ਇਸ ਤਰ੍ਹਾਂ ਹੱਥ ਹੌਲਾ ਕਰਨਾ ਜਾਂ ਕੁਛ ਝਾੜਾ ਕਰਨ ਦੇ ਨਾਲ ਬੰਦਾ ਠੀਕ ਹੋ ਜਾਂਦਾ ਸ਼ਾਇਦ ਇਹ ਦਿਮਾਗੀ ਤੌਰ 'ਤੇ ਕੋਈ ਨਾ ਕੋਈ ਜ਼ਰੂਰ ਇਹਦੇ ਪਿੱਛੇ ਹੋਏਗਾ ਕਾਰਨ ਅਤੇ ਠੀਕ ਹੋ ਵੀ ਜਾਂਦੇ ਹੋਣਗੇ ਬਾਕੀ ਇੱਕ ਇਹ ਹੈ ਕਿ ਸਾਡਾ ਮਨ ਜਿਹੜਾ ਅਸੀਂ ਵਿਸ਼ਵਾਸ ਇਹਨਾਂ ਚੀਜ਼ਾਂ 'ਤੇ ਕਰਨੇ ਲੋਕ ਵਿਸ਼ਵਾਸ ਜਿਹੜੇ ਬਣੇ ਆ ਜਿਹਦੇ 'ਤੇ ਅਸਲ ਦੇ ਵਿੱਚ ਵਿਸ਼ਵਾਸ ਕਰਨ ਦੀ ਲੋੜ ਉਹ ਨਹੀਂ ਅਸੀਂ ਕਰਦੇ ਉਹ ਹੈਗਾ ਰੱਬ ਦਾ ਵਿਸ਼ਵਾਸ ਉਹ ਕਰਦੇ ਨਹੀਂ ਕਿਉਂਕਿ ਰੱਬ ਦੀਂਦਾ ਨਹੀਂ ਹੈਗਾ ਹੁਣ ਜਿਹੜਾ ਬੰਦਾ ਸਾਹਮਣੇ ਬਾਬਾ ਬੈਠਾ ਤਾਂ ਉਹਨੇ ਸ਼ਰੇਆਮ ਕਹਿਣ ਵੀ ਅੱਛਾ ਤੇਰੇ 'ਚ ਫਲਾਨਾ ਭੂਤ ਆ ਅੱਛਾ ਫਲਾਨੀ ਜਗ੍ਹਾ ਐਂ ਹੋਈ ਸੀ ਜਿਉਂ ਹੋਈ ਸੀ ਸੋ ਵਿਸ਼ਵਾਸ ਜਿਹੜਾ ਇਹ ਹੈਗਾ ਇਹ ਮੰਨਣ ਦੀ ਗੱਲ ਹੈ ਅਤੇ ਬਾਕੀ ਵਹਿਮਾਂ ਭਰਮਾਂ ਦੀ ਅਸੀਂ ਅਕਸਰ ਗੱਲ ਕਰੀ ਦੀ ਹੈ ਛੇਤੀ ਬਹੁਤ ਛੇਤੀ ਸਾਡਾ ਮਨ ਜਿਹੜਾ ਖਾਸ ਤੌਰ 'ਤੇ ਤੁਹਾਨੂੰ ਜਿਹੜੇ ਲੋਕੀ ਘੱਟ ਪੜ੍ਹੇ ਲਿਖੇ ਆ ਮੇਰੇ ਵਰਗੇ ਉਹਨਾਂ ਦਾ ਮਨ ਛੇਤੀ ਇਸ ਪਿੱਛੇ ਹੋ ਜਾਂਦਾ ਵੀ ਭਾਈ ਇਹ ਚੀਜ਼ ਵਾਕਿਆ ਹੀ ਇੱਦਾਂ ਹੋਈ ਹੈ ਤਾਂ ਹੋਈ ਹੈ ਆਹ ਚੀਜ਼ ਐਂ ਹੋਣ ਨਾ ਮੈਂ ਫਲਾਨੀ ਚੀਜ਼ ਆ ਦੇਖੀ ਤਾਂ ਹੋਈ ਹੈ ਮੈਂ ਇੱਦਾਂ ਸੁਪਨਾ ਦੇਖੇ ਤਾਂ ਹੋਈ ਹੈ ਇੱਕ ਮੈਂ ਪਹਿਲਾਂ ਕਾਫੀ ਦੇਰ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਪਿੱਛੇ ਜੇ ਕਿ ਕਿਵੇਂ ਅਸੀਂ ਵਹਿਮ ਭਰਮ ਦੇ ਵਿੱਚ ਪੈਂਦੇ ਹਾਂ ਅਤੇ ਇੱਕ ਪਿੰਡ ਦੇ ਵਿੱਚ ਚੁਰਸਤਾ ਪੈਂਦਾ ਸੀ ਚੁਰਸਤਾ ਜਿਹਨੂੰ ਅਸੀਂ ਕਹਿੰਦੇ ਹਾਂ ਚਾਰ ਪਾਸੇ ਰਾਹ ਹੁੰਦਾ ਚੁਰਸਤੇ ਵਿੱਚ ਕਹਿੰਦੇ ਵੀ ਟੂਣਾ ਕੋਈ ਕਰਦਾ ਸੀ ਅਕਸਰ ਚੁਰਸਤੇ ਦੇ ਵਿੱਚ ਹੀ ਕੀਤਾ ਜਾਂਦਾ ਸੀ ਅਕਸਰ ਅਸੀਂ ਦੇਖਿਆ ਸੀ ਕਿ ਟੂਣ ਕੋਈ ਆ ਨਾਰੀਅਲ ਪਿਆ ਦਾਲ ਪਈ ਹਲਦੀ ਪਈ ਇਹੋ ਜਿਹੇ ਚੁਰਸਤੇ ਦੇ ਵਿਚਾਲੇ ਰੱਖਦੇ ਹੁੰਦੇ ਸੀ ਅਤੇ ਜਾਂ ਫਿਰ ਇਹ ਕਿਸੇ ਨੇ ਕੁਛ ਕਰ ਦੇਣਾ ਉੱਥੇ ਕਈ ਵਾਰੀ ਤਾਂ ਆਹ ਹੁਣ ਜ਼ਿਆਦਾ ਵੀ ਕੰਮ ਰੱਖਦੇ ਸੀਗੇ ਅਤੇ ਲੋਕ ਆਲੇ ਦੁਆਲੇ ਡਰ ਜਾਂਦੇ ਸੀ ਜਿਹੜੇ ਬਾਹਰ ਪਿੰਡਾਂ ਤੋਂ ਚੁਰਸਤੇ ਹੁੰਦੇ ਸੀ ਉੱਥੇ ਰੱਖਦੇ ਸੀ ਪਰ ਪਿੰਡ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇੱਕ ਸੀਗਾ ਇਸੇ ਤਰ੍ਹਾਂ ਚੁਰਸਤਾ ਤਾਂ ਉੱਥੇ ਕੀ ਹੋਇਆ ਸਵੇਰੇ ਉੱਠਿਆਂ ਜਦੋਂ ਜਨਾਨੀਆਂ ਇੱਕ ਉੱਠੀ ਅਤੇ ਉਹ ਚੁਰਸਤੇ ਦੇ ਵਿੱਚ ਮਿਰਚਾਂ ਲਾਲ ਪਈਆਂ ਅਤੇ ਉਹਨੇ ਕਿਹਾ ਲੈ ਵੀ ਕਰ ਗਈ ਟੂਣਾ ਕੋਈ ਨਪੁੱਤਿਆਂ ਦੀ ਹੁਣ ਇੱਕ ਦੂਜੀ 'ਤੇ ਸ਼ੱਕ ਸ਼ੁਰੂ ਹੋ ਗਿਆ ਉਹਨੇ ਕਿਹਾ ਵੀ ਉਹਨੇ ਕੀਤਾ ਹੋਣਾ ਉਹਨੇ ਕਿਹਾ ਉਹਨੇ ਕੀਤਾ ਹੋਣਾ ਤਾਂ ਇੱਕ ਨੇ ਉੱਚੀ ਦੇਣੀ ਫਿਰ ਗਾਲ ਜੀ ਕੱਢਤੀ ਵੀ ਉਹਦਾ ਕੱਖ ਨਾ ਰਹੇ ਉਹਦਾ ਪੁੱਤ ਨਾ ਰਹੇ ਉਹਦਾ ਧੀ ਨਾ ਰਹੇ ਅਤੇ ਜਿਹਨੇ ਇਹ ਟੂਣਾ ਕੀਤਾ ਉਹ ਜਿਹਦੇ ਘਰ ਨੂੰ ਮੂੰਹ ਕਰਕੇ ਕੀਤਾ ਤੇ ਉਹ ਵੀ ਅੱਗੇ ਪੈ ਗਈ ਵੀ ਤੇਰਾ ਕਹਿਣ ਦਾ ਮਤਲਬ ਕੀ ਹੈ ਮੈਂ ਕੀਤਾ ਕਹਿੰਦੇ ਮੈਂ ਕੀਤਾ ਲੜ ਦੁੜ ਪਏ ਵਾਹਵਾ ਹਜੂਮ ਇਕੱਠਾ ਹੋ ਗਿਆ ਪਿੰਡ ਦਾ ਅਤੇ ਇਹਨੂੰ ਕਹੇ ਇਹਨਾਂ ਨੂੰ ਲੰਬੜਦਾਰਾਂ ਦਾ ਸੀਰੀ ਜਿਹੜਾ ਸੀਗਾ ਅਤੇ ਉਹ ਟਰੈਕਟਰ 'ਤੇ ਜਾ ਰਿਹਾ ਸੀਗਾ ਤਾਂ ਉਹ ਰੁਕਿਆ ਵੀ ਕਾਹਦਾ ਇਕੱਠ ਹੋਇਆ ਉਹਨੇ ਦੇਖਿਆ ਵੀ ਕੀ ਹੋਇਆ ਭਾਈ ਉਹ ਕਹਿੰਦਾ ਇੱਦਾਂ ਇੱਦਾਂ ਕੋਈ ਟੂਣਾ ਕਰ ਗਿਆ ਇੱਥੇ ਚੁਰਸਤੇ ਦੇ ਵਿੱਚ ਮਿਰਚਾਂ ਖਿਲਾਰੀਆਂ ਅਤੇ ਹੁਣ ਉਹ ਪਤਾ ਨਹੀਂ ਇਹਨੇ ਕੀਤਾ ਉਹ ਕਹਿੰਦੇ ਉਹਨੇ ਕੀਤਾ ਉਹ ਕਹਿੰਦਾ ਕਹਿੰਦਾ ਕਿਸੇ ਨੇ ਨਹੀਂ ਕੀਤਾ ਮੈਂ ਸਵੇਰੇ ਪਿੱਛੇ ਟਰੈਕਟਰ ਦੀ ਲਿਫਟ ਦੇ ਉੱਪਰ ਟੋਕਰਾ ਵੱਡਾ ਰੱਖਿਆ ਸੀ ਮਿਰਚਾਂ ਦਾ ਭਰਿਆ ਦਾਲ ਦਾ ਅਤੇ ਮੈਂ ਲੈ ਕੇ ਚੱਲਿਆ ਸ਼ਹਿਰ ਨੂੰ ਅਤੇ ਉਹ ਇੱਥੇ ਆ ਟੋਆ ਜਿਹਾ ਆਇਆ ਸੀ ਉੱਪਰ ਖਾਬੜ ਜਿਹਾ ਅਤੇ ਉੱਥੇ ਉਹ ਥੋੜ੍ਹਾ ਟਰੈਕਟਰ ਜਿਹੜਾ ਪਿੱਛੋਂ ਲਿਫਟ ਜਿਹੜੀ ਤਾਂ ਹੋ ਗਈ ਸੀ ਅਤੇ ਉਹ ਮਿਰਚਾਂ ਇੱਥੇ ਡਿੱਗ ਪਈਆਂ ਸੀਗੀਆਂ ਅਤੇ ਇਸ ਕਰਕੇ ਇਹ ਸਾਰਾ ਕੁਛ ਹੋਇਆ ਉਹਦਾ ਕਰਕੇ ਅਤੇ ਉਦੋਂ ਬਾਅਦ ਸਾਰੇ ਚੁੱਪ ਚਾਪ ਘਰਾਂ ਨੂੰ ਚੱਲ ਗਿਆ ਅਤੇ ਅਦਰਵਾਈਜ਼ ਨਾ ਆਉਂਦਾ ਤਾਂ ਪਿੱਟ ਸਿਆਪੇ ਪਿਆ ਹੀ ਪਿਆ ਸੀਗਾ ਸੋ ਇਹ ਚੀਜ਼ਾਂ ਹੈਗੀਆਂ ਨੇ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਜੀ ਅਸੀਂ ਲੋਕ ਵਿਸ਼ਵਾਸ ਖਾਸ ਤੌਰ 'ਤੇ ਇੱਕ ਟੂਣੇ ਦੀ ਅਸੀਂ ਗੱਲ ਕੀਤੀ ਟੂਣਾ ਇੱਕ ਨਜ਼ਰ ਬੱਟੂ ਅਸੀਂ ਲਾਉਂਦੇ ਹਾਂ ਕੋਠੀਆਂ ਦੇ ਉੱਪਰ ਉਹਦੇ ਬਾਰੇ ਵੀ ਗੱਲ ਕਰ ਸਕਦੇ ਹਾਂ ਨਜ਼ਰ ਬੱਟੂ ਕੀ ਚੀਜ਼ ਹੁੰਦੀ ਸੀਗੀ ਅਤੇ ਕਾਹਤੋਂ ਉਹ ਲਾਇਆ ਜਾਂਦਾ ਸੀਗਾ ਜੇ ਅੱਜ ਕੱਲ੍ਹ ਵੀ ਲਾਇਆ ਜਾਂਦਾ ਮੈਂ ਅੱਜ ਕੱਲ੍ਹ ਵੀ ਦੇਖਿਆ ਹੈਗਾ ਔਰ ਸਾਡੇ ਵੀ ਅਸੀਂ ਵੀ 2010 ਦੇ ਵਿੱਚ ਉੱਥੇ ਬਣਾਇਆ ਘਰ ਜਦੋਂ ਤਾਂ ਸਾਡੇ ਵੀ ਲੱਗਿਆ ਹੋਇਆ ਸੀ ਹਾਲਾਂਕਿ ਬਾਹਲਾ ਨਹੀਂ ਮੰਨੀ ਮੁੰਨੀ ਦਾ ਪਰ ਉਹ ਫਿਰ ਜਦੋਂ ਕਈ ਘਰ ਦੇ ਕਹਿੰਦੇ ਬਜ਼ੁਰਗ ਕਹਿੰਦੇ ਵੀ ਨਹੀਂ ਨਹੀਂ ਤਾਂ ਕੁਛ ਤੇਰਾ ਮੰਗਦਾ ਤਾਂ ਇੱਥੋਂ ਕੁਛ ਹੋਏ ਜੇ ਲੱਗਿਆ ਹੋਇਆ ਇੱਥੇ ਤੈਨੂੰ ਕਹਿੰਦਾ ਕੁਛ ਇਹ ਰਹਿਣ ਦੇ ਤਾਂ ਲੱਗਿਆ ਨਹੀਂ ਮੰਨਣਾ ਤੂੰ ਨਾ ਮਨ ਸੰਦ ਮੰਨ ਲੈਂਦੇ ਇਹ ਵੀ ਗੱਲ ਕਰਨ ਦੇ ਵਿੱਚ ਹੋ ਜਾਂਦੀ ਆ ਸੋ ਇਹ ਸਾਰੀਆਂ ਗੱਲਾਂ ਅੱਜ ਕਰਾਂਗੇ ਜੀ ਟੂਣਾ ਨਜ਼ਰ ਵੱਟੂ ਨਜ਼ਰਾਂ ਲੱਗਣ ਦਾ ਜਿਹੜਾ ਕੋਈ ਹੁੰਦਾ ਸੀਗਾ ਪਹਿਲਾਂ ਵੀ ਨਜ਼ਰ ਲੱਗ ਗਈ ਕਿਸੇ ਦੀ ਨਜ਼ਰ ਪਾਟ ਗਈ ਔਰ ਵਾਕਿਆ ਹੀ ਸੱਚੀ ਇਹ ਗੱਲ ਹੈ ਉਹਦਾ ਇਫੈਕਟ ਸਾਡਾ ਚਾਹੇ ਦਿਮਾਗੀ ਤੌਰ 'ਤੇ ਪੈਂਦਾ ਜਦੋਂ ਕਿ ਸਾਨੂੰ ਇੱਦਾਂ ਦਾ ਗੱਲ ਕਰਦਾ ਨਾ ਨਜ਼ਰ ਵਾਕਿਆ ਹੀ ਇਹ ਮਹਿਸੂਸ ਹੁੰਦਾ ਵੀ ਭਾਈ ਜੇ ਕਿਸੇ ਨੇ ਆ ਕੇ ਸਬਜ਼ੀ ਵੱਲ ਦੇਖ ਲੈਣ ਘੂਰ ਕੇ ਅਤੇ ਕਿ ਸਾਡੇ ਮਤਲਬ ਸੱਚੀ ਗੱਲ ਦੱਸਦਾ ਅਸਰ ਕੀ ਸੀ ਨਿਆਣੇ ਦੇ ਨਿੱਘ ਨਿੱਘੇ ਸੀਗੇ ਉਦੋਂ ਨਿਆਣਿਆਂ ਨੂੰ ਤਾਂ ਹੁਣ ਵਿਚਾਰਿਆਂ ਨੂੰ ਕੀ ਪਤਾ ਕੀ ਨਹੀਂ ਹੁੰਦਾ ਅਤੇ ਉਹ ਵਾਹਵਾ ਰੋਟੀ ਰੋਟੀ ਸਬਜ਼ੀ ਵਾਹਵਾ ਖਾ ਲੈਂਦੇ ਸੀ ਅਤੇ ਉਹ ਕੰਮ ਵਾਲੀ ਆਈ ਕਹਿੰਦੇ ਆਪ ਕੇ ਬੱਚੇ ਇਤਨੀ ਸਬਜ਼ੀ ਖਾ ਲੈਤੇ ਹੈ ਚਲੋ
ਉਦੋਂ ਬਾਅਦ ਉਹ ਖਾਣੇ ਵੀ ਹਟ ਗਏ। ਹੁਣ ਉਹਦਾ ਕਾਰਨ ਯਕੀਨ ਨਹੀਂ ਹੈਗਾ, ਇਹ ਤੁਸੀਂ ਸਾਂਝਾ ਕਰ ਸਕਦੇ ਹੋ। ਕਾਲਾਂ ਤੁਹਾਡੀਆਂ ਆਉਣੀਆਂ ਸ਼ੁਰੂ ਹੋ ਗਈਆਂ, ਬ੍ਰੇਕ ਤੋਂ ਬਾਅਦ ਥੋੜ੍ਹੀ ਦੇਰ ਦਵਿੰਦਰ ਹੋਠੀ ਨੂੰ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਉਸ ਤੋਂ ਬਾਅਦ ਤੁਹਾਡੀਆਂ ਕਾਲਾਂ ਜਿਹੜੀਆਂ ਉਹ ਲਾਵਾਂਗੇ, ਅਤੇ ਅੱਜ ਗੱਲ ਲੋਕ ਵਿਸ਼ਵਾਸਾਂ ਦੀ ਹੋ ਰਹੀ ਆ। ਲੋਕ ਵਿਸ਼ਵਾਸ ਅੱਜ ਕਿੰਨੇ ਕੁ ਹੈਗੇ ਨੇ ਸਾਡੀ ਜ਼ਿੰਦਗੀ ਦੇ ਵਿੱਚ, ਹੈਗੇ ਵੀ ਇੱਕ ਨਹੀਂ ਹੈਗੇ, ਇਹ ਗੱਲਾਂ ਕਰਾਂਗੇ। ਫਿਲਹਾਲ ਦੇਖਦੇ ਰਹੋ ਜਸ ਪੰਜਾਬੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਹਾਜ਼ਰਾਂ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਲੋਕ ਵਿਸ਼ਵਾਸਾਂ ਦੀ ਗੱਲ ਚੱਲ ਰਹੀ ਆ, ਖਾਸ ਤੌਰ 'ਤੇ ਟੂਣਾ ਵਗੈਰਾ ਦੀ ਵੀ, ਜਾਂ ਉੱਦਾਂ ਹੀ ਇੱਕ ਅਵੇਅਰ ਕਰਨ ਦੀ ਗੱਲ ਹੀ ਆਪਾਂ ਕਰਦੇ ਹੁੰਦੇ ਹਾਂ। ਉੱਦਾਂ ਹਜੇ ਵੀ ਅੱਜ ਕੱਲ੍ਹ ਮੈਨੂੰ ਲੱਗਦਾ ਘੱਟ ਹੈਗਾ, ਪਰ ਫਿਰ ਵੀ ਕਾਫੀ ਹੱਦ ਤੱਕ ਲੋਕ ਅਜੇ ਵੀ ਲੋਕ ਕੀ ਅਸੀਂ ਸਾਰੇ ਅਜੇ ਵੀ ਉਹਨਾਂ ਲੋਕ ਵਿਸ਼ਵਾਸਾਂ ਦੇ ਵਿੱਚ ਬੱਝੇ ਹੋਏ ਹਾਂ। ਸਿਰਫ ਇਸ ਕਰਕੇ ਯਾਰ ਕੀ ਫਰਕ ਪੈਂਦਾ, ਸਾਡੇ ਬਜ਼ੁਰਗ ਕਰਦੇ ਸੀ, ਜੇ ਅਸੀਂ ਵੀ ਕਰੀ ਜਾਵਾਂਗੇ ਤਾਂ ਕੀ ਫਰਕ ਪੈਂਦਾ, ਕਿਹੜਾ ਕੋਈ। ਜਿਵੇਂ ਹੁਣ ਸਾਡੇ ਕੋਲ ਮੈਂ ਨਜ਼ਰ ਬੱਟੂ ਦੀ ਗੱਲ ਕੀਤੀ ਤੀ, ਉਹ ਕਹਿੰਦੇ ਵੀ ਤੇਰੇ ਵੱਢਦਾ ਤੈਨੂੰ ਇਹ ਲੱਗਾ ਹੋਇਆ, ਕੀ ਕਹਿੰਦਾ ਤੈਨੂੰ ਲੱਗਾ ਰਹਿੰਦੇ ਤਾਂ, ਸਗੋਂ ਪਹਿਲਾਂ ਧਾਹਾਂ ਲੱਗਿਆ ਸੀਗਾ, ਉਹ ਬਣੇ ਬਣਾਏ ਮਿਲ ਜਾਂਦੇ ਰੱਸੀ ਨਾਲ ਬੰਨਿਆ ਸੀ ਉੱਪਰ ਗਰੈਲ ਦੇ, ਫਿਰ ਉਹ ਥੋੜ੍ਹਾ ਹੋਰ ਨੀਵਾਂ ਕਰਕੇ ਲਾਤਾ, ਕਹਿੰਦੇ ਵੀ ਜਿਹੜਾ ਅੰਦਰ ਵੜੂਗਾ ਤਾਂ ਉਹਦੇ ਉਹਨੂੰ ਮਤਲਬ ਮੱਥੇ ਲੱਗਣਾ ਚਾਹੀਦਾ ਇਹਨੂੰ। ਇਹ ਕੀ ਵਿਚਾਰ ਨੇ ਤੁਹਾਡੇ ਇਹਦੇ ਬਾਰੇ? ਸੋ ਦਵਿੰਦਰ ਹੋਠੀ ਦੀ ਪਹਿਲਾਂ ਗੱਲ ਸੁਣਦੇ ਥੋੜ੍ਹੀ ਦੇਰ ਵਾਸਤੇ, ਅਤੇ ਫਿਰ ਉਸ ਤੋਂ ਬਾਅਦ ਆਪਾਂ ਦਰਸ਼ਕਾਂ ਦੀਆਂ ਗੱਲਾਂ ਲਵਾਂਗੇ। ਹਾਂਜੀ ਦਵਿੰਦਰ ਜੀ, ਸਵਾਗਤ। ਸਤਿ ਸ਼੍ਰੀ ਅਕਾਲ ਭਾਜੀ, ਥੈਂਕ ਯੂ। ਹਾਂ ਜੀ, ਤੁਸੀਂ ਹੁਣੇ ਹੁਣੇ ਨਜ਼ਰ ਬੱਟੂ ਦੀ ਗੱਲ ਕੀਤੀ ਆ, ਮੈਂ ਕਿਹਾ ਫੋਟੋ ਖਿੱਚ ਕੇ ਮੈਨੂੰ ਵੀ ਭੇਜ ਦੇਵਾਂ, ਵੀ ਪ੍ਰਿੰਟ ਕਰਕੇ ਟਰੱਕ 'ਤੇ ਲਾਊਂ। ਅਤੇ ਟਰੱਕ ਦੇ ਨਾਲ ਡੋਰੀ ਬੰਨੋ, ਟੁੱਟਾ ਛਿੱਤਰ ਬੰਨੋ, ਕੋਈ ਇੱਥੇ ਛਿੱਤਰ ਟੁੱਟਦਾ ਹੀ ਨਹੀਂ ਬਣਨਾ, ਛਿੱਤਰ ਨਹੀਂ ਤਾਂ ਇੰਡੀਆ ਦੇ ਵਿੱਚ ਤਾਂ ਟੁੱਟਾ ਨਿੰਬੂ ਨਿੰਬੂ ਮਿਰਚ ਤਾਂ ਪਲਾਸਟਿਕ ਦੇ ਮਿਲ ਜਾਂਦੇ। ਆਹੋ, ਨਿੰਬੂ ਮਿਲ ਜਾਂਦੇ। ਅਤੇ ਵੈਸੇ ਨਜ਼ਰਾਂ ਦਾ ਅਸੀਂ ਦਵਿੰਦਰ ਜੇ ਗੱਲ ਕਰੀਏ, ਅਸੀਂ ਨਜ਼ਰ ਝਾਤੀ ਮਾਰੀਏ ਪਿੱਛੇ, ਅਜੇ ਤੱਕ ਵੀ ਚਲੋ ਉਹਨਾਂ ਦੇ ਪਿੱਛੇ ਭਾਵਨਾਵਾਂ, ਉਹਨਾਂ ਦੀ ਦਾਦੀਆਂ ਦੀ ਨਾਨੀਆਂ ਦੀ ਭਾਵਨਾ ਹੁੰਦੀ ਹੈ, ਅਤੇ ਬੱਚੇ ਦੇ ਨਾ ਲਾ ਦਿੰਦੇ ਉਹ ਸੁਰਮਾ ਜਾਂ ਕਾਲਾ ਟਿੱਕਾ ਲਾਉਂਦੇ ਨੇ ਜ਼ਰੂਰ ਹਜੇ ਵੀ, ਜਦੋਂ ਖਾਸ ਤੌਰ 'ਤੇ ਕਿਸੇ ਨੇ ਆਉਣਾ ਜਾਣਾ ਹੋਵੇ ਜਾਂ ਬੱਚੇ ਨੇ ਪਬਲਿਕ ਕਲੀ ਕਿਤੇ ਜਾਣਾ ਹੋਵੇ, ਬਾਹਰ ਅੰਦਰ ਜਾਣਾ ਹੋਵੇ, ਤਾਂ ਉਹ ਜ਼ਰੂਰ ਇੱਕ ਲਾ ਕੇ ਰੱਖਦੇ ਨੇ। ਇਹ ਗੱਲ ਬਿਲਕੁਲ ਸਹੀ ਹੈ। ਇੱਕ ਗੱਲ ਹੋਰ ਨੋਟ ਕਰਿਓ, ਆਪਣੀ ਕਮਿਊਨਿਟੀ ਦੇ ਵਿੱਚ ਹਜੇ ਵੀ ਬਹੁਤ ਇਹੋ ਜਿਹੀਆਂ ਕੁੜੀਆਂ ਆ ਜਿਹੜੀਆਂ ਇੱਕ ਲੱਤ ਦੇ ਉੱਤੇ ਗਿੱਟੇ ਦੇ ਉੱਤੇ ਕਾਲਾ ਧਾਗਾ ਬੰਨੀ ਦੱਬੀਆਂ ਹੁੰਦੀਆਂ, ਸ਼ਾਇਦ ਤੁਸੀਂ ਦੇਖਿਆ ਹੋਗਾ, ਨਹੀਂ ਦੇਖਿਆ ਤਾਂ ਇਹ ਤੋਂ ਨੋਟ ਕਰਨਾ ਸ਼ੁਰੂ ਕਰਿਓ। ਕੁੜੀਆਂ ਮੁੰਡੇ ਸਾਰਾ ਕੁਝ ਹੈਗੇ ਇੱਦਾਂ? ਹਾਂਜੀ ਹਾਂਜੀ, ਮੁੰਡੇ ਚਲੋ ਕਰਦੇ ਹੋ, ਕੁੜੀਆਂ ਦੇ ਮੈਂ ਬਹੁਤ ਦੇਖਿਆ ਵੀ ਇੱਕ ਗਿੱਟੇ ਦੇ ਉੱਤੇ ਉਹਨਾਂ ਨੇ ਕਾਲਾ ਧਾਗਾ ਬੰਨਿਆ ਹੁੰਦਾ, ਮਤਲਬ ਕਿ ਪਾਰਟ ਆਫ ਨਜ਼ਰ ਬੱਟੀ ਆ ਉਹ। ਹੁਣ ਸੋਚਣ ਵਾਲੀ ਗੱਲ ਇਹ ਵੀ ਤੁਸੀਂ ਕੁੜੀਆਂ ਦੇ ਗਿੱਟੇ ਦੇਖਦੇ ਰਹੇ? ਨਹੀਂ, ਹੁਣ ਜਦੋਂ ਚਲੋ ਜਦੋਂ ਬਾਕੀ ਸਾਰਾ ਕੁਝ ਜਦੋਂ ਗਿੱਟਾ ਗਾਣੇ ਵੀ ਬਣੇ ਹੋਏ ਨੇ ਗੋਰੇ ਰੰਗ ਨੂੰ ਤਵੀਤ ਕਰਾ ਦੇ, ਨਜ਼ਰਾਂ ਨੇ ਖਾ ਲਈ ਮਿੱਤਰਾ। ਸੋ ਨਜ਼ਰਾਂ ਤੋਂ ਬਚਣ ਲਈ ਅਸੀਂ ਬਹੁਤ ਕੁਛ ਕਰਦੇ ਹਾਂ, ਬਹੁਤ ਕੁਛ, ਕੋਈ ਨਵਾਂ ਬਿਜ਼ਨਸ ਖੋਲਦੇ ਹਾਂ ਤੇ ਚਾਹੇ ਅਸੀਂ ਨਾ ਕਰੀਏ ਤਾਂ ਕੋਈ ਨਾ ਕੋਈ ਰਿਸ਼ਤੇਦਾਰ, ਭੈਣ ਭਰਾ, ਜਦੋਂ ਅਸੀਂ ਆ ਹੁਣ ਸਟੂਡੀਓ ਬਣਾਇਆ, ਅਸੀਂ ਚਲੋ ਨਹੀਂ ਕੋਈ ਮਨ 'ਚ ਇੱਦਾਂ ਦਾ ਅਸੀਂ ਕੀਤਾ ਤਾਂ ਸਾਡੇ ਕੋਈ ਇੱਕ ਖਾਸ ਮਿੱਤਰ ਆਏ ਅਤੇ ਉਹ ਨਾਲ ਹੀ ਲੈ ਕੇ ਆਏ ਨਿੰਬੂ ਅਤੇ ਮਿਰਚਾਂ। ਕਿਆ ਬਾਤ ਆ, ਕਿਆ ਬਾਤ ਆ। ਅਤੇ ਉਹ ਕਹਿੰਦੇ ਵੀ ਤੁਸੀਂ ਮੰਨੋ ਨਾ ਮੰਨੋ, ਪਰ ਮੈਂ ਇਹ ਬੰਨਣੀ ਆ। ਸੋ ਫਿਰ ਅਗਲੇ ਨੂੰ ਆਪਾਂ ਇਹ ਸੋਚਦੇ ਵੀ ਯਾਰ ਅਗਲੇ ਦੀ ਭਾਵਨਾ, ਚਲੋ ਕਾਹਨੂੰ ਆਪਾਂ ਠੇਸ ਪਹੁੰਚਾਉਣੀ ਆ। ਘਰਾਂ ਦੇ ਵਿੱਚ ਵੀ ਇਹੀ ਹੁੰਦਾ ਵੀ ਚਲੋ ਯਾਰ ਬਜ਼ੁਰਗਾਂ ਨੇ ਕਿਹਾ ਅਤੇ ਹੁਣ ਅਸੀਂ ਇਹਨੂੰ ਕਾਹਨੂੰ ਕੱਟਣਾ ਹੈਗਾ ਬਜ਼ੁਰਗਾਂ ਦੀ ਗੱਲ ਨੂੰ, ਤਾਂ ਕਰ ਲੈਂਦੇ ਜੋ ਕਰਦੇ ਨੇ ਜੀ। ਬਜ਼ੁਰਗਾਂ ਦੀ ਇੱਕ ਹੋਰ ਵੀ ਕਈ ਹੋਈ ਗੱਲ ਹੈ ਕਿ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਮੰਨੇ ਦੀਆਂ, ਰੱਬ ਵੀ ਕਹਿੰਦੇ ਜੇ ਤੁਸੀਂ ਵਿਸ਼ਵਾਸ ਆ ਤੇ ਪੱਥਰ 'ਚ ਵੀ ਰੱਬ ਹੈ, ਨਹੀਂ ਤੇ ਪੱਥਰ ਪੱਥਰ ਹੀ ਆ, ਹਨਾ। ਹਾਂਜੀ, ਨਹੀਂ ਤੇ ਰੱਬ 'ਚ ਵੀ ਰੱਬ ਹੀ। ਹਾਂ, ਨਹੀਂ ਤੇ ਰੱਬ 'ਚ ਇਹ ਮੰਨੇ ਦੀ ਗੱਲ ਆ, ਜੇ ਇਹਦੇ ਵਿੱਚ ਕਿਸੇ ਦਾ ਵਿਸ਼ਵਾਸ ਹੈ ਤਾਂ ਚਲੋ ਠੀਕ ਹੈ, ਹੋ ਸਕਦਾ ਕਿ ਕੰਮ ਕਰੇ। ਅਤੇ ਬਾਕੀ ਇਹ ਆ ਵੀ ਜਦੋਂ ਆਪਾਂ ਜਿਹੜੇ ਮੁਲਕ ਦੇ ਵਿੱਚ ਹੁੰਦੇ ਹਾਂ, ਉੱਥੇ ਆਪਾਂ ਦੇਖ ਲਓਗੇ ਆਪਾਂ ਨੂੰ ਉਹੋ ਜਿਹੀਆਂ ਚੀਜ਼ਾਂ ਕਈ ਵਾਰ ਨਹੀਂ ਲੱਭਦੀਆਂ, ਫਿਰ ਬੰਦਾ ਸੋਚਦਾ ਯਾਰ ਇਹ ਵੀ ਤਾਂ ਦੁਨੀਆਂ ਚੱਲਦੀ ਆ, ਬਿੱਲੀਆਂ ਰੋਜ਼ ਰਾਹ ਕੱਟਦੀਆਂ, ਦੁਨੀਆਂ ਚੱਲਦੀ। ਫਿਰ ਦੂਜਾ ਕੋਲਦੀ ਰੰਗੀ ਇਹਨਾਂ ਨਹਿਰ ਰੂਰ ਕੋਲਦੀ, ਨਹਿਰ ਬਹੁਤ ਸੋਹਣੀਆਂ ਸਾਫ਼ ਇੱਥੇ, ਅਤੇ ਸਮੁੰਦਰ ਸਮੁੰਦਰ ਦੇ ਵਿੱਚ ਜਾਂਦੇ ਆ, ਅਤੇ ਉਦੋਂ ਇਹੀ ਸੋਚਦੇ ਆ ਵੀ ਆਹੀ ਕਿਤੇ ਇੰਡੀਆ 'ਚ ਹੁੰਦਾ ਤਾਂ ਭਰਿਆ ਹੋਣਾ ਸੀ ਨਾਰੀਅਲ ਦੇ ਨਾਲ ਅਤੇ ਦਾਲਾਂ ਦੇ ਨਾਲ, ਲਾਲ ਕੱਪੜਿਆਂ ਨਾਲ, ਲਲੇਰ ਬਣ ਬਣ ਕੇ, ਟੂਟੀਆਂ ਬਣ ਬਣ ਕੇ ਵਿੱਚ। ਇੱਥੇ ਸਾਡੇ ਵੀ ਇੱਕ ਫੈਨ ਹਜੇ ਇੱਕ ਹੁੰਦੀ ਸੀਗੀ, ਇੱਕ ਕਨਾਲ ਹੈਗੀ ਆ ਅਜੇ ਵੀ, ਤੇ ਉੱਥੇ ਨਾ ਆਪਣੇ ਲੋਕੀ ਮਤਲਬ ਬਹੁਤ ਜ਼ਿਆਦਾ ਸੁੱਟਣ ਲੱਗ ਪਏ ਸੀਗੇ। ਅੱਛਾ, ਤੇ ਫਿਰ ਉੱਥੇ ਉਹਨਾਂ ਨੇ ਸਕਿਉਰਿਟੀ ਲਾਈ ਤੇ ਹੁਣ ਉੱਥੇ ਕੀਤਾ, ਉੱਥੋਂ ਬਹੁਤ ਹੀ ਏਦਾਂ ਸੀਗਾ ਕਿ ਉਹਨੂੰ ਰੀਚ ਕਰਨਾ ਸੌਖਾ ਸੀਗਾ, ਬੰਦਾ ਉੱਤਰ ਕੇ ਪਾਣੀ ਦੇ ਲਾਗੇ ਪਹੁੰਚ ਜਾਂਦਾ ਸੀ ਵਿੱਚ ਵੀ, ਨਾ ਏਦਾਂ ਦਾ ਸੀਗਾ, ਹੋਰ ਢਲਾਨ ਜਿਹੀ ਸੀਗੀ ਬਣੀ ਹੋਈ। ਉਸ ਥਾਂ ਦੇ ਉੱਤੇ ਇੰਨਾ ਕੰਮ ਹੋ ਗਿਆ ਵੀ ਉਹ ਕਰਦੇ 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 ਗਏ, ਮੇਰਾ ਖਿਆਲ 5-7-10-15 ਸਾਲ 'ਚ ਚੱਲ ਗਿਆ ਕੰਮ, ਤੇ ਹੁਣ ਫਾਈਨਲੀ ਉਹਨਾਂ ਨੂੰ ਪਤਾ ਲੱਗ ਗਿਆ ਤੇ ਹੁਣ ਉੱਥੇ ਕਹਿੰਦੇ ਸਕਿਉਰਿਟੀ ਗੇੜਾ ਮਾਰਦੀ ਰਹਿੰਦੀ ਵੇਲੇ ਵੇਲੇ। ਅੱਛਾ, ਇਹ ਜਿਹੜਾ ਅਸੀਂ ਨਜ਼ਰ ਬੱਟੂ ਦੀ ਜਿਵੇਂ ਗੱਲ ਕਰ ਰਹੇ, ਟੂਣੇ ਦੀ ਵੀ ਚਲੋ ਗਲਤ ਕਰਨੀ ਚਾਹੁੰਦੇ ਅਸੀਂ ਨਜ਼ਰ ਬੱਟੂ ਦੀ ਕਰਨੇ ਪਹਿਲਾਂ, ਇਹ ਕਿ ਬੇਸਿਕਲੀ ਤਾਂ ਸੋਰੀ ਬੰਦੇ ਦਾ ਧਿਆਨ ਹਟਾਉਣ ਵਾਲੀ ਗੱਲ ਆ ਨਾ ਦੂਜੇ ਪਾਸੋਂ।
ਬਿਲਕੁਲ ਜਦੋਂ ਕੋਈ ਚੀਜ਼ ਸੋਹਣੀ ਲੱਗਦੀ ਬੰਦੇ ਦੇ ਦਿਲ ਦੇ ਵਿੱਚ ਇਹ ਚੀਜ਼ ਉਤਰਦੀ ਆ ਬਈ ਕਿੱਡੀ ਸੋਹਣੀ ਕੋਠੀ ਹੈ ਨਾ, ਹਜੇ ਬੰਦਾ ਕਹਿਣਾ ਹੀ ਲੱਗਦਾ ਉਹਦੇ ਕਹਿਣ ਤੋਂ ਪਹਿਲੇ ਉੱਤੇ ਉਹ ਜਿਹੜਾ ਕਾਲੀ ਤੌੜੀ ਨੀ ਕਰਕੇ ਰੱਖੀ ਹੁੰਦੀ ਤੌੜੀ ਦੇ ਉੱਤੇ ਕਰਕੇ ਜਾਂ ਇੱਕ ਬਣਿਆ ਬਣਾਇਆ ਮਿਲਦਾ ਜੀਭ ਜੀ ਕੱਢੀ ਹੁੰਦੀ ਬਾਹਰ ਨੂੰ ਕੱਢੀ ਬਣਿਆ ਮਿਲਦਾ ਸੀ। ਹਾਂਜੀ ਤੇ ਉਹ ਗੱਲ ਤੇ ਇਹੀ ਆ ਵੀ ਉਹ ਬੰਦਾ ਕਹਿੰਦਾ ਵੀ ਕਿਸੇ ਨਾ ਕਿਸੇ ਪਾਸੇ ਯਾਰ ਏਦਾਂ ਸੋਹਣਾ ਹੈ ਆਹ ਕੀ ਆ ਉੱਤੇ ਯਾਰ ਤੇ ਮਤਲਬ ਜਿਹੜਾ ਉਹਦੀ ਟਰਾਈ ਇਹ ਕੀਤੀ ਜਾਂਦੀ ਸੀ ਕਿ ਜਿਹੜੀ ਉਹਦੇ ਅੰਦਰੋਂ ਇੱਕ ਹਾਂ ਨਿਕਲਣੀ ਆ ਉਹ ਰੁਕੀ ਜਾਵੇ। ਵੈਸੇ ਤਾਂ ਕੁਛ ਨਹੀਂ ਪਤਾ ਕੀ ਇਹਦੇ 'ਚ ਹੈ ਨਹੀਂ ਹੈ, ਉਹ ਜਦੋਂ ਬੰਦੇ ਨੇ ਜਿੰਨਾ ਵਾਪਰਦੀ ਉਹਨੂੰ ਹੋ ਜਾਂਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਮੈਂ ਗੱਡੀ ਲਈ ਸੀ 2001 'ਚ ਨਵੀਂ ਅਤੇ ਕੋਈ ਸਾਡੇ ਰਿਸ਼ਤੇਦਾਰ ਕਰਿਆ ਗੁਲਾਬ ਜਾਮ ਮੂਹਰੇ ਰੱਖੀਆਂ ਅਤੇ ਖਾ ਕੇ ਲਓ ਜੀ ਗੱਡੀ ਲਈ ਨਵੀਂ, ਕਹਿੰਦੇ ਗੱਡੀ ਨਵੀਂ ਲੈ ਲਈ, ਮੈਂ ਕਿਹਾ ਹਾਂ, ਕਹਿੰਦੇ ਚੰਗਾ। ਅਤੇ ਚੰਗਾ ਕਹਿਣ ਦਾ ਸਟਾਈਲ ਜਿਹੜਾ ਸੀ ਜੇ ਉਹ ਪਤਾ ਨਹੀਂ ਉਹ ਕੀ ਸੀ, ਉਹ ਮਤਲਬ ਇੱਕਦਮ ਫੇਸ ਤੋਂ ਪਤਾ ਲੱਗਦਾ ਸੀ ਵੀ ਭਾਈ ਇਹ ਕੋਈ ਬਾਹਲੇ ਖੁਸ਼ ਨਹੀਂ ਹੈਗੇ ਵੀ ਸਾਡੇ ਤੋਂ ਵੱਡੀ ਗੱਡੀ ਕਿਵੇਂ ਲੈ ਲਈ। ਅਤੇ ਉਹ ਮਤਲਬ 1 ਤਰੀਕ ਨੂੰ ਲਈ ਸੀਗੀ ਅਤੇ 8 ਤਰੀਕ ਨੂੰ ਠੋਕੀ ਸੀ ਪੂਰੀ ਟੋਟਲ ਲੋਸ। ਹੁਣ ਇਹ ਨਾ ਨਾ ਉਹ ਤਾਂ ਕੁਛ ਨਹੀਂ ਬਣਿਆ, ਪਰ ਲੱਗਦਾ ਇਹ ਵੀ ਇਹ ਫਿਰ ਬਾਅਦ ਦੇ ਵਿੱਚ ਮਾਇੰਡ 'ਚ ਗੱਲ ਤਾਂ ਉਹੀ ਆਉਂਦੀ ਨਾ ਵੀ ਯਾਰ ਉਹਦੀ ਹਾਂ ਲੱਗੀ ਸੀ ਬਾਹਰ। ਬਿਲਕੁਲ ਦੂਜੇ ਪਾਸੇ ਦੇਖੀਏ ਤੇ ਕੈਪਟਨ ਸਾਹਿਬ ਦੇ ਨਜ਼ਰ ਲੱਗ ਹੀ ਲੱਗਦੀ ਉਹਨਾਂ ਨੂੰ ਕੋਈ ਨਹੀਂ ਉਹ ਆਮ ਨਜ਼ਰ ਬੱਟੂ ਉਹਨਾਂ ਨੂੰ ਏਡੀ ਛੇਤੀ ਨਜ਼ਰ ਨਹੀਂ ਲੱਗਦੀ। ਕਈ ਵਾਰੀ ਗੇਮਾਂ ਹੁੰਦੀਆਂ ਜਿਹੜੀਆਂ ਆਮ ਬੰਦੇ ਨੂੰ ਸਮਝ ਨਹੀਂ ਪੈਂਦੀਆਂ ਕਿ ਬਾਅਦ ਵਿੱਚ ਕੀ ਹੁੰਦਾ। ਹੋ ਸਕਦਾ ਕਿ ਉਹਨਾਂ ਨੇ ਸਿੱਧੂ ਸਾਹਿਬ ਨੂੰ 24 ਇਫ ਤੱਕ ਟਾਈਮ ਤੱਕ ਕਰਾਇਆ ਹੋਵੇ ਵੀ ਜਦੋਂ ਮੌਕਾ ਆਊਗਾ ਤੇ ਉਦੋਂ ਤੁਸੀਂ ਵਿਰੋਧੀ ਧਿਰ ਬਣ ਕੇ ਵਿੱਚ ਹੀ ਆ ਜਾਓ, ਕਿਉਂਕਿ ਹੱਥੋਂ ਬਾਜੀ ਨਹੀਂ ਨਾ ਜਾਣ ਦੇਣ ਦੀ। ਤੇ ਜਿਹੜੀ ਪੋਲੀਟਿਕਸ ਸਮਝਣੀ ਬੜੀ ਔਖੀ ਆ ਭਾਜੀ, ਬਹੁਤ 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 ਮਾੜਾ ਹੋਰ ਬੜੀ ਔਖੀ ਆ ਕਿਉਂਕਿ ਪਰਚਾ। ਹਾਂਜੀ ਜੀ ਬਹੁਤ ਕਾਲਾ ਵੀ ਤਕਰੀਬਨ ਭਰ ਗਈਆਂ, ਤਾਂ ਆਪਾਂ ਕਵਿਤਾ ਵਾਲੇ ਪਾਸੇ ਚੱਲ ਦਈਏ ਤੇ ਫਿਰ ਜੀ ਕਾਲਾ ਲਈਏ। ਚਲੋ ਆਪਾਂ ਕਵਿਤਾ ਦੀ ਗੱਲ ਕਰਦੇ ਹਾਂ ਜੀ। ਨਜ਼ਰ ਬੱਟੂ ਦੀ ਗੱਲ ਜਦੋਂ ਤੁਸੀਂ ਕੀਤੀ ਆਉਣੇ ਆਪਾਂ ਉਹੀ ਕਰਦੇ ਹਾਂ ਤੇ ਕਹਿੰਦੇ ਪੱਥਰ ਪਾੜ ਦਿੰਦੀ ਆ ਨਜ਼ਰ ਜਿਨ੍ਹਾਂ ਦੀ ਸੌੜੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ ਤੌੜੀ ਨਜ਼ਰ ਤੋਂ ਬਚਾਉਣ ਲਈ ਕਰਦੇ। ਕਹਿੰਦੇ ਕੋਈ ਲਾਉਂਦਾ ਏ ਕਾਲਾ ਟਿੱਕਾ ਕੋਈ ਬੰਨੇ ਕਾਲਾ ਧਾਗਾ, ਨਜ਼ਰ ਤੇ ਗੱਡੇ ਪੱਥਰ ਪਾੜਦਾ ਏ ਇਹ ਗੱਲਾਂ ਦੱਸੇ ਬਾਬਾ ਜੀ। ਆਖੇ ਬੰਦਾ ਸਿਰੇ ਚੜਿਆ ਹੁੰਦਾ, ਬੰਦਾ ਸਿਖਰ ਤੇ ਚੜਿਆ ਹੁੰਦਾ, ਕੋਈ ਥੱਲਿਓਂ ਖਿੱਚ ਲੈ ਪੌੜੀ ਨਜ਼ਰ ਲੱਗੀ ਤੇ ਥੱਲਿਓਂ ਖਿੱਚ ਲੈ ਪੌੜੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ ਜੀ। ਕੋਈ ਕੋਈ ਕਹੇ ਜੇ ਵਧੀਆ ਬੰਦਾ, ਕੋਈ ਕਹਿੰਦਾ ਨਹੀਂ ਬਿਜੂ ਤੇ ਐਵੇਂ ਟਪੂਸੀਆਂ ਮਾਰੀ ਜਾਂਦਾ। ਕੋਈ ਕਹੇ ਬਹੁਤ ਵਧੀਆ ਬੰਦਾ, ਕੋਈ ਕਹੇ ਬਿਜੂ, ਕੋਈ ਕਹੇ ਹੁਣ ਕੈਪਟਨ ਆ ਤੇ ਕੋਈ ਕਹੇ ਹੁਣ ਸਿੱਧੂ। ਕਹਿੰਦਾ ਸਿੱਧੂ ਕੈਪਟਨ ਦੇ ਚੱਕਰ ਦੇ ਵਿੱਚ ਜਾਖੜ ਦੀ ਬਾਂਹ ਮਰੋੜੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ ਜੀ। ਤੇ ਹੁਣ ਤੁਹਾਡੀ ਗੱਡੀ ਵਾਲੀ ਗੱਲ ਜਿੱਦਾਂ ਤੁਹਾਡੇ ਨਾਲ ਹੋਈ ਆ, ਕਹਿੰਦਾ ਨਵੀਂ ਕਢਾ ਕੇ ਕਾਰ ਲਿਆ ਤੇ ਵਿੱਚ ਬਹਿ ਗਿਆ ਲਾ ਕੇ ਟਾਈ, ਇਹਨੇ ਚਿਰ ਨੂੰ ਦੌੜੀ ਦੌੜੀ ਆ ਗਈ ਫੱਤੋ ਤਾਈ ਤੇ ਹੋਗਾ ਲਾ ਕੇ ਕਹਿੰਦੀ ਆ ਕਿ ਚੰਗਾ ਪੁੱਤ ਰੱਬ ਕਰਮੀ ਭਾਗੀ ਕਰੇ ਕਾਰੇ ਤੇਰੇ ਤੇ ਜੋ ਤੂੰ ਕਰਦਾ ਚੰਗਾ ਹੀ ਕਰਦਾ ਅੱਛਾ ਮਾਲਕ ਮੇਰੇ ਨਾਲ ਹੀ ਕਹਿ ਗਈ। ਬਸ ਉਸੇ ਦਿਨ ਕਿਸੇ ਤੇਜ਼ ਬਸ ਉਸੇ ਦਿਨ ਕਿਸੇ ਤੇਜ਼ ਟਰੱਕ ਨੇ ਕਰਤੀ ਗੱਡੀ ਦੋਹਰੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ। ਤੇ ਹੁਣ ਜਿਹੜਾ ਅਗਲਾ ਬਹੁਤ ਲੋਕਾਂ ਦਾ ਕੰਮ ਹੋਇਆ, ਕਹਿੰਦਾ ਸੁੱਖਾ ਸੁੱਖ ਸੁੱਖ ਮਸਾ ਮਸਾ ਉਹਦਾ ਲੱਗਾ ਉਹਦਾ ਬੀਜਾ ਤੇ ਚਾਣਾ ਉਹਨੂੰ ਚੜਾਉਣ ਆ ਗਏ ਉਹਦੇ ਸਗੇ ਭੈਣ ਤੇ ਜੀਜਾ। ਇਹਨੇ ਨੂੰ ਕਹਿੰਦੇ ਕਰੋਨਾ ਚੱਲ ਪਿਆ ਤੇ ਇਹਨੇ ਨੂੰ ਕਹਿੰਦੇ ਕਰੋਨਾ ਆ ਗਿਆ ਪੈ ਗਿਆ ਉਹਨਾਂ ਤੇ ਭਾਰੀ, ਏਅਰਪੋਰਟ ਤੋਂ ਹਰ ਇੱਕ ਗੱਡੀ ਜਾਣ ਪਿੱਛੇ ਨੂੰ ਮੋੜੀ, ਐਵੇਂ ਤੇ ਨੀ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ। ਕਹਿੰਦਾ 5 ਸਾਲ ਜਿਹਨਾਂ ਨੇ ਸੇਵਾ ਕਰਕੇ ਲੋਕ ਕੀਤੇ ਆ ਸੌਖੇ, ਸਮਾਰਟਫੋਨ ਦੇ ਤੇ, ਜੋਬਾਂ ਦੇ ਤੀਆਂ, ਬੇਅਦਬੀਆਂ ਦੇ ਲਿਫਾਫ ਦੇ ਤੇ, ਹਨਾ, ਪਰ ਫੇਰ ਵੀ ਪਤਾ ਨੀ ਚੋਂ ਕਿਹੜੀ ਨਜ਼ਰ ਲੱਗ ਗਈ ਲੋਕ ਉਹਨਾਂ ਤੋਂ ਹੀ ਹੋ ਗਏ ਔਖੇ, ਲੋਕ ਉਹਨਾਂ ਤੋਂ ਹੀ ਹੋ ਗਏ ਔਖੇ। ਕਹਿੰਦਾ ਵੀ ਨਸ਼ੇ ਛਡਾ ਤੇ, ਨਸ਼ੇ ਛਡਾ ਤੇ ਸ਼ਰਾਬ ਤੇ ਦਾਰੂ ਬੀਅਰ ਤੇ, ਪਰ ਕਿਤੇ ਚੀਜ਼ ਦੀ ਹੋਮ ਡਿਲੀਵਰੀ ਕਰ ਦਿੱਤੀ ਮੈਂ ਡੀਅਰ, ਪਰ ਫੇਰ ਵੀ ਪਤਾ ਨੀ ਇਸ ਵਾਰ ਕਹਿੰਦੇ ਨਹੀਂ ਦੌੜਨੀ ਬੁੱਢੀ ਘੋੜੀ, ਐਵੇਂ ਤੇ ਨੀ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ। ਤੇ ਆਖਰੀ ਸ਼ੇਰ ਆ ਕਹਿੰਦਾ ਅਮਰੀਕਾ ਚੋਂ ਵਿਆਹੁਣ ਗਿਆ ਸੀ ਨਰਸ ਕੁੜੀ ਉਹਨੇ ਲੱਭੀ, ਬਾਹਲੀ ਸੋਹਣੀ ਜੋੜੀ ਸੀ ਪਰ ਨਜ਼ਰ ਕਿਸੇ ਦੀ ਲੱਗੀ, ਲਾਵਾਂ ਤੋਂ ਪਹਿਲਾਂ ਮੰਗ ਬੈਠਾ ਪਰ ਅੰਦਰ ਨਵੀਂ ਉਹ ਗੱਡੀ, ਇਕੱਠੇ ਹੋ ਕੇ ਲੋਕਾਂ ਨੇ ਉਦੋਂ ਮਸਾ ਮਸਾ ਗੱਲ ਦੱਬੀ
ਵਿਆਹ ਹੁੰਦੇ ਸਾਰੇ ਲੜ ਪਈ ਨਵੀਂ ਵਿਆਹੀ ਜੋੜੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ, ਐਵੇਂ ਤੇ ਨਹੀਂ ਰੱਖਦੇ ਲੋਕੀ ਕੰਧ ਤੇ ਕਾਲੀ ਤੌੜੀ। ਬਹੁਤ ਮਿਹਰਬਾਨੀ ਦਵਿੰਦਰ, ਬਹੁਤ ਮਿਹਰਬਾਨੀ। ਅਤੇ ਗੱਲਾਂ ਕਾਫੀ ਆਈਆਂ, ਗੱਲਾਂ ਸਿਲਸਿਲਾ ਸ਼ੁਰੂ ਕਰ ਹੀ ਦਿੰਦੇ। ਵੈਸੇ ਇਹਦੇ 'ਚ ਹੁਣ ਅਸਲੀਅਤ ਕੀ ਨਹੀਂ ਹੈ, ਇੱਕ ਹੋਰ ਕੇਸ ਚੰਡੀਗੜ੍ਹ ਦੇ ਵਿੱਚ ਹੋਇਆ ਸੀਗਾ। ਲਾਲ ਗੱਡੀ, ਕੋਈ ਬੰਦਾ ਲਾਲ ਰੰਗ ਦੀ ਗੱਡੀ ਕਢਾ ਕੇ ਲਿਆ, ਮੈਰੂਨ ਜੀ ਲਾਲ, ਵਧੀਆ ਟੌਪ ਦੀ, ਬਹੁਤ ਸੋਹਣੀ ਲੱਗੇ ਗੱਡੀ ਘਰੇ ਖੜ੍ਹੀ। ਅਤੇ ਉਹ ਦੇਖਣ ਦੁੱਖਣ ਆਏ ਕੋਈ ਬੰਦੇ, ਅਤੇ ਉਹ ਨਾਲੇ ਤਾਂ ਰਸਗੁੱਲੇ ਚੱਕ ਕੇ ਖਾ ਗਏ, ਅਤੇ ਨਾਲੇ ਗੱਡੀ ਤਾਂ ਤੁਹਾਡੀ ਬਹੁਤ ਸੋਹਣੀ ਹੈ, ਪਰ ਲਾਲ ਗੱਡੀਆਂ ਦਾ ਐਕਸੀਡੈਂਟ ਬਹੁਤ ਹੁੰਦੇ ਆ। ਚਲੋ ਉਦੋਂ ਹੀ ਪਤਾ ਲੱਗਿਆ ਜਦੋਂ 2-4 ਮਹੀਨੇ ਬਾਅਦ ਉਹ ਵੀ ਗੱਡੀ ਠੁੱਕ ਗਈ। ਇਹਦੇ 'ਚ ਹੁਣ ਠੁੱਕਣ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਫਲਾਨਾ ਮੋੜ ਮਨਹੂਸ ਆ, ਸਭ ਫਲਾਨੀ ਨਹਿਰ ਮਨਹੂਸ ਹੈ, ਪਰ ਜੇ ਹੁਣ ਇੱਦਾਂ ਠੁੱਕਦੀ ਗੱਡੀ ਆ ਤਾਂ ਇਹ ਤਾਂ ਚਲਾਉਣ ਵਾਲੇ 'ਤੇ ਵੀ ਡਿਪੈਂਡ ਕਰਦਾ ਵੀ ਭਾਈ ਕਿਵੇਂ ਹੈਗਾ। ਇੱਕ ਅੱਧੀ ਕਾਲ ਲੈ ਲੈਂਦੇ ਬ੍ਰੇਕ 'ਤੇ ਜਾਣ ਤੋਂ ਪਹਿਲਾਂ, ਉਸ ਤੋਂ ਬਾਅਦ ਬ੍ਰੇਕ ਲਵਾਂਗੇ ਅਤੇ ਬ੍ਰੇਕ ਤੋਂ ਬਾਅਦ ਫਿਰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਮਨਜੀਤ ਸਿੰਘ ਜੀ, ਕੀ ਹਾਲ ਆ ਜੀ, ਠੀਕ ਠਾਕ ਹੋ? ਠੀਕ ਠਾਕ ਆ। ਇਹਨਾਂ ਦਿਨਾਂ 'ਚ ਆਪਣੇ ਹੈ ਨਾ ਇੰਡੀਆ ਟੂਣਾ ਜਿਹਾ ਕਰਦੇ ਹੁੰਦੇ ਸੀਗੇ ਯਾਰ, ਆਹੀ ਚੰਨ ਹੁੰਦੇ ਸੀਗੇ ਮੈਰਾ ਟੂਣਾ। ਹਾਂ ਹਾਂ, ਟੂਣਾ ਜਿਹਾ ਕਰਦੇ ਹੁੰਦੇ ਵਿੱਚ ਸੂਰ ਕੁੱਕੜ ਪਤਾ ਨਹੀਂ ਕੀ ਕੀ ਹੁੰਦਾ ਸੀ, ਤੇ ਘਰਾਂ ਤੋਂ ਪੈਸੇ ਇਕੱਠੇ ਕਰਦੇ ਹੁੰਦੇ, ਜੇ ਪੈਸੇ ਦੁੱਧ ਲੈ ਲਓ ਕੁਛ, ਏਦਾਂ ਦਾ ਕੰਮ ਕਰਦੇ ਹੁੰਦੇ ਉਦੋਂ। ਤੇ ਇੱਕ ਹੁਣ ਮੇਰੇ ਖਿਆਲ ਰੱਖੜੀਆਂ ਤੋਂ ਬਾਅਦ ਗੁੱਗਾ ਵੀ ਪੂਜਦੇ ਸੀ। ਹਾਂ, ਗੁੱਗਾ ਵੀ ਪੂਜਦੇ ਹੁੰਦੇ ਸੀ। ਕੋਈ ਮੱਝਾਂ ਨੂੰ ਕਾਹਦੇ ਉੱਪਰ ਦੀ ਲਗਾਉਂਦੇ ਹੁੰਦੇ ਸੀਗੇ ਜੇ ਮੱਝ ਦੁੱਧ ਦੇਣ ਫੜ ਜਾਂਦੀ ਸੀ? ਤੁਸੀਂ ਲਾ ਲਓ ਇੰਨਾ ਸੋਹਣਾ ਵਾ ਜਿਹੜਾ, ਵੈਰੀ ਨਾਇਸ, ਵੈਰੀ ਨਾਇਸ ਹੈ ਨਾ। ਉਹ ਦੂਜੇ ਤੀਜੇ ਦਿਨ ਫਿਰ ਪਟਾਕਾ ਬੋਲ ਜੋ, ਬਾਅਦ ਚ ਸਾਰਾ ਕੁਝ ਬੰਦ ਜੀ। ਨਿੰਬੂ ਮਿਰਚਾਂ ਬੰਦੇ ਕਈ ਦਿਨ ਮਕੈਨਿਕ ਵੀ ਸਾਰਾ ਖੜੇ ਰਹਿਣ, ਕਦੋਂ ਬੰਦ ਹੋ ਕਦੋਂ ਨਹੀਂ। ਉਦੋਂ ਲਾ ਉਹ ਕੀਤਾ ਮਾੜਿਆ ਪਾ ਜਾ ਦੋ ਵਾਰੀ, ਮੁੜ ਕੇ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਹਾਂ, ਦੇਖੋ ਜੀ ਇਹਦੇ ਪਿੱਛੇ ਕੀ ਆ ਕੀ ਨਹੀਂ, ਪਰ ਕੰਮ ਤਾਂ ਹੋ ਗਿਆ ਨਾ। ਚਲੋ ਮਿਹਰਬਾਨੀ, ਰੱਬ ਜਾਣੇ ਭੁੱਲਣੀ ਕੋਈ ਵੀ ਨਵੀਂ ਚੀਜ਼ ਆ, ਕੁਛ ਕੁੱਕੀ ਨਿਗਾਹ ਹੁੰਦੀ ਆ, ਉਹ ਹਿਸਾਬ ਨਾਲ ਉਹ ਕਹਿ ਨਹੀਂ ਸਕਦੇ ਹੈ ਕੁਛ ਨਾ ਕੁਛ ਹੋ ਜਾਂਦਾ। ਬਿਲਕੁਲ ਜੀ, ਚਲੋ ਬਹੁਤ ਮਿਹਰਬਾਨੀ ਜੀ, ਬਿਲਕੁਲ ਤੁਸੀਂ ਵੀ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ। ਇਹਦੇ ਪਿੱਛੇ ਕੀ ਕਾਰਨ, ਕੰਮ ਕਿਸ ਤਰੀਕੇ ਨਾਲ, ਜੇ ਮਤਲਬ ਸਾਡਾ ਮਨ ਟਿਕ ਜਾਂਦਾ ਸੀਗਾ, ਮਨ ਟਿਕਣ ਤੋਂ ਬਾਅਦ ਹੀ ਕੰਮ ਠੀਕ ਹੋ ਜਾਂਦਾ ਸੀ, ਜਾਂ ਹੋਰ ਵਾਕਈ ਕੋਈ ਨਾ ਕੋਈ ਇਹਦੇ ਪਿੱਛੇ ਕਾਰਨ ਹੈਗਾ, ਜਿਹੜੀ ਅਸੀਂ ਅਕਸਰ ਗੱਲ ਕਰਦੇ ਹਾਂ, ਨਜ਼ਰ ਲੱਗਣ ਦੀ ਗੱਲ ਕਰ ਲਈਏ, ਚਾਹੇ ਇੱਦਾਂ ਦੇ ਕੋਈ ਓੜ ਪੋੜ ਦੀ ਗੱਲ ਕਰ ਲਈਏ, ਜਿਹਨੂੰ ਅਸੀਂ ਟੂਣਾ ਕਹਿ ਦਿੰਦੇ ਹਾਂ ਜਾਂ ਜਿਹਨੂੰ ਅਸੀਂ ਉਪਾਅ ਕਹਿ ਦਿੰਦੇ ਹਾਂ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਆਪਣੇ ਵਿਚਾਰ ਕਾਲ ਕਰਕੇ ਪੇਸ਼ ਕਰੋ। ਪਰ ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬ। ਹਾਜ਼ਰ ਹੈ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਗੱਲ ਚੱਲ ਰਹੀ ਹੈ ਪਿੰਡਾਂ ਦੇ ਲੋਕ ਵਿਸ਼ਵਾਸਾਂ ਦੀ। ਮੈਨੂੰ ਫੋਨ ਫਿਰ ਬ੍ਰੇਕ ਦੇ ਵਿੱਚ ਆਇਆ ਉਹਨਾਂ ਦਾ, ਜਿਨ੍ਹਾਂ ਨੇ ਪਹਿਲਾਂ ਕਾਲ ਕੀਤੀ, ਜਸਵਿੰਦਰ ਜੀ, ਉਹਨਾਂ ਦਾ ਨਾਮ ਆ ਜਸਵਿੰਦਰ ਕੌਰ। ਅਤੇ ਉਹ ਕਹਿੰਦੇ ਵੀ ਇਹ ਪਿੰਡ ਦੇ ਵਿੱਚ ਜਿੱਥੇ ਕੋਈ ਜਗ੍ਹਾ ਹੁੰਦੀ ਸੀ, ਉੱਥੇ ਬੰਨ੍ਹ ਕੇ ਕੋਈ ਚੀਜ਼ ਤਾਹਾਂ ਟੰਗਦੇ ਸੀ, ਅਤੇ ਉਹਦੇ ਹੇਠ ਦੀ ਸਾਰੇ ਪਿੰਡ ਦੇ ਪਸ਼ੂ ਲਗਾਏ ਜਾਂਦੇ ਸੀਗੇ, ਅਤੇ ਲਾਈਟ ਨਹੀਂ ਬਾਲੀ ਜਾਂਦੀ ਸੀਗੀ। ਜੇ ਕਿਸੇ ਨੂੰ ਕੋਈ ਜਾਣਕਾਰੀ ਹੋਵੇ ਕਿਸੇ ਏਰੀਏ 'ਚ ਸ਼ਾਇਦ ਇਸ ਤਰ੍ਹਾਂ ਹੁੰਦਾ ਹੋਵੇ ਤਾਂ ਜ਼ਰੂਰ ਸਾਂਝੀ ਕਰਿਓ, ਅਦਰਵਾਈਜ਼ ਆਪਾਂ ਜਿਹੜੀ ਤੁਹਾਡੀਆਂ ਕਾਲਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਕਿ ਪਿੰਡ ਦੇ ਵਿੱਚ ਕੋਈ ਟੰਗ ਕੇ ਕੋਈ ਚੀਜ਼ ਜਿਹਨੂੰ ਟੂਣਾ ਕਹਿੰਦੇ ਸੀ, ਉਹਦੇ ਹੇਠ ਦੀ ਸਾਰੇ ਪਸ਼ੂ ਲਗਾਉਂਦੇ ਸੀ, ਅਤੇ ਪਿੰਡ ਦੇ ਵਿੱਚ ਲਾਈਟ ਨਹੀਂ ਉਦੋਂ ਜਗਾਉਂਦੇ ਸੀ, ਅਤੇ ਉਹ ਲਗਾ ਕੇ ਅਤੇ ਵਾਪਸ ਨਹੀਂ ਲਿਆਉਂਦੇ ਸੀ ਪਸ਼ੂ, ਬਾਹਰੋਂ ਬਾਹਰ ਹੀ ਬੰਨ ਆਉਂਦੇ ਸੀ ਜਿੱਥੇ ਬੰਨਣਾ। ਜੇ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਿਓ ਜੀ, ਆਪਾਂ ਕਾਲ ਅਗਲੀ ਦਿੰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੱਗੀ ਬੱਬੂ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ? ਮੈਂ ਇੱਥੋਂ ਬਲਜੀਤ ਬੋਲਦੀ ਓਕਲੈਂਡ ਚੋਂ। ਅੱਛਾ ਜੀ, ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਕੋਈ ਹੈ ਜਾਣਕਾਰੀ ਇਹਦੇ ਬਾਰੇ, ਜਿਹੜੇ ਆਪਣੇ ਲੋਕ ਵਿਸ਼ਵਾਸ? ਜਾਣਕਾਰੀਆਂ ਤਾਂ ਇਹ ਲੋਕ ਵਿਸ਼ਵਾਸ ਵੀ ਹੈ, ਹੈਗਾ ਵੀ। ਅੱਛਾ, ਹੈਗਾ ਵੀ ਹੈ ਜੀ। ਇਹ ਜਿਹੜੇ ਪਸ਼ੂਆਂ ਜਾਂ ਪੈਰਾਂ ਦੀ ਬਿਮਾਰੀ ਆ ਜਾਂਦੀ ਹੁੰਦੀ ਸੀ ਨਾ ਪਸ਼ੂਆਂ ਦੀ, ਹਾਂਜੀ, ਜਿੰਨੇ ਵੀ ਖੂਹਾਂ ਤੇ ਹੁੰਦੇ ਸੀਗੇ ਤੇ ਉਹ ਦਰਵਾਜ਼ੇ 'ਚ ਟੰਗ ਦਿੰਦੇ ਹੁੰਦੇ, ਦਰਵਾਜ਼ੇ 'ਚ ਨਗਾ ਕੇ ਪਿਗੋ ਨੂੰ ਵੀ ਜਾਣ। ਅੱਛਾ, ਉਹਦੇ 'ਚ ਕੀ ਹੁੰਦਾ ਸੀ, ਕੋਈ ਹੈ ਆਈਡੀਆ?
ਜਿਹੜੀ ਨਜ਼ਰ ਅਸੀਂ ਕਹਿੰਦੇ ਜੀ ਲਾਗੀ ਪਸ਼ੂ ਨੂੰ, ਨਜ਼ਰ ਲਾਗੀ ਪਸ਼ੂ ਨੂੰ ਤਾਂ ਨੀ ਦੁੱਧ ਦਿੰਦੇ? ਨਜ਼ਰ ਤਾਂ ਲੱਗ ਜਾਂਦੀ ਆ ਜਿਹੜੀ ਕਹਿੰਦੇ ਹਨਾ ਵੀ ਮਈਆਂ ਦੁੱਧ ਦੇਣ ਲਾ ਪੰਜੀਂਦਾ ਨੀ ਹੁੰਦਾ, ਮਈਆਂ ਜੋ ਹਟ ਜਾਂਦੀਆਂ ਹਟੇ ਜਾਂਦੀਆਂ ਪੇੜ ਭਾਵ ਲੱਗ ਜਾਂਦੀਆਂ ਆ, ਤੇ ਆਹ ਗੱਲ ਜ਼ਰੂਰੀ ਆ ਵੀ ਨਜ਼ਰ ਜ਼ਰੂਰ ਲੱਗ ਜਾਂਦੀ ਆ। ਕਹਿਣਾ ਨੀ ਤੇਰੀ ਮੈਂ ਤਾਂ ਬਹੁਤ ਹੀ ਸੋਹਣੀ ਆ ਝੋਟੀ, ਹਾਂਜੀ ਹੈਗਾ ਜੋ ਕੁਛ ਵੀ ਹੈਗਾ ਹੈਗਾ ਹੀ ਆ, ਭੂਸ ਵੀ ਹੈਗੇ ਆ, ਨਜ਼ਰਾਂ ਵੀ ਹੈਗੀਆਂ, ਟੂਣੇ ਵੀ ਹੈਗੇ। ਵਾਹ ਜੀ ਵਾਹ। ਆ ਟੂਣੇ ਵੀ ਆਪਣੇ ਬੰਦੇ ਹੀ ਦੱਸਦੇ ਆ ਵੀ ਆਹ ਕਰੋ, ਉਹਨਾਂ ਨੂੰ ਪਤਾ ਹੋਊਗਾ। ਆਹੋ ਜਿਹੜੇ ਉਹ ਦੱਸਦੇ, ਮੈਂ ਅਸੀਂ ਜਦੋਂ ਜਾਂਦੇ ਹੁੰਦੇ ਸੀ ਸਕੂਲੇ ਤੇ ਰਾਹ ਦੇ ਵਿੱਚ ਇੱਕ ਚੁਰਸਤਾ ਪੈਂਦਾ ਸੀ, ਉਹਦੇ 'ਚ ਇੱਦਾਂ ਪਿਆ ਹੁੰਦਾ ਸੀ ਸਾਰਾ ਕੁਛ ਸਮਾਨ ਸਮੂਨ ਜਿਹਾ। ਸਾਡੇ ਨਾਲ ਸੀ ਮੁੰਡਾ ਸ਼ਰਾਰਤੀ ਜਿਹਾ ਹੁੰਦਾ, ਉਹ ਤਾਂ ਕਰ ਕੁਰਕੇ ਉੱਥੇ ਖਾ ਖੁ ਜਾਂਦੇ ਸੀਗੇ ਹੁੰਦਾ ਸਮਾਨ। ਇੱਥੇ ਅਮੈਰੀਕਾ ਸਾਡੇ ਹੋਇਆ, ਅੱਛਾ ਘਰ ਘਰ ਸਾਡਾ ਸੀਗਾ, ਅਸੀਂ ਦੂਏ ਪਾਸੇ ਘਰ ਪੈਸ ਵਰਕ ਲੈ ਲਿਆ ਸੀ, ਇੱਥੇ ਵਰਕਲੇ ਵੀ ਘਰ ਸੀਗਾ। ਅੱਛਾ ਜੀ। ਤੇ ਉਹ ਦਿੱਤਾ ਸੀ ਅਸੀਂ ਕਿਰਾਏ ਤੇ, ਇੱਕ ਵਾਰੀ ਅਸੀਂ ਦੇਖਣ ਗਏ ਛੋਟੀ ਫਰਿੱਜ ਪਈ ਚੱਕ ਰਿਹਾ ਜੀ। ਅੱਛਾ ਜੀ। ਉੱਥੇ ਕਿਸੇ ਨੇ ਪੌਟੀ ਕਰਕੇ ਕੱਪੜੇ ਰੱਖੇ ਹੋ, ਉੱਤੇ ਕੁਕੜੀ ਮਾਰ ਕੇ ਰੱਖੀ ਹੋ, ਤੁਹਾਡਾ ਭਲਾ ਹੋ ਜਾਏ। ਅੱਛਾ ਜੀ। ਤੇ ਸਾਰੇ ਆਪਣੇ ਕਿਸੇ ਨੇ ਸਾਰੇ ਕੱਪੜੇ ਬੈਕ ਯਾਰਡ ਚ, ਸਾਡੀ ਲੋਟਰੀ ਬਾਹਰ ਸੀ ਪਿਛਲੇ ਬੈਕ ਯਾਰਡ ਚ, ਲੋਟਰੀ ਵਾਲੇ ਕਮਰੇ ਚ ਪਰੇ ਹੋ ਜਾ। ਮੈਂ ਮੂਲ ਮੰਤਰ ਦਾ ਪਾਠ ਕੀਤਾ, ਚੱਕ ਕੇ ਤਾਂ ਪਾ ਕੇ ਕੱਪੜੇ ਜੇ ਤਾਂ ਬਾਹਰ ਸੈਡ ਦਿੱਤਾ, ਪਰੇ ਸੀਗਾ ਕਹਿ ਗਿਆ, ਕੁਛ ਨੀ ਹੋਇਆ ਮੈਨੂੰ, ਪਰ ਘਰ ਘਰ ਚਲੇ ਗਿਆ, ਸਾਨੂੰ ਤਾਂ ਬੈਂਕ ਨੂੰ ਚਲੇ ਗਿਆ ਹੈਗੇ ਇੱਥੇ ਵੀ ਬਹੁਤ। ਓਕੇ ਬੁੱਧ, ਹੋਰ ਕਿਸੇ ਦੀ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਟੀਵੀ ਦੀ ਆਵਾਜ਼ ਕੱਟ ਕੇ ਗੱਲ ਕਰੋ ਜੀ। ਨਾਹਲ ਤੇਜਿੰਦਰ, ਹਾਂ ਸਰ, ਟੀਵੀ ਦੀ ਆਵਾਜ਼ ਕੱਟ ਕਰਿਓ ਜੀ ਥੋੜੀ ਜੀ। ਬਿਮਾਰੀ ਡੰਗਰ ਨੂੰ ਪੈਂਦੀ ਨਾ, ਉਸ ਵਕਤ ਉਹ ਟੂਣਾ ਕਰਾਉਂਦੇ ਹੁੰਦੇ ਪਿੰਡਾਂ ਚ, ਆਪਣੇ ਸਾਰਾ ਪਿੰਡ ਹੀ ਕਰਾਉਂਦਾ ਹੁੰਦਾ, ਤੇ ਇੱਕੋ ਦਰਵਾਜ਼ੇ ਰਾਣੀ ਉਹ ਲਗਾਉਣੇ ਪਸ਼ੂ, ਹਾਂਜੀ, ਤੇ ਬਗਾਨੀ ਨਦ ਚ ਲਿਜਾ ਕੇ ਤਾਂ ਉਹ ਆਪਣੇ ਜਿੱਥੇ ਤੂੰ ਜਿੱਥੇ ਜਿੱਥੇ ਬੰਨੇ ਬੰਨੇ ਲੈ ਜਾ। ਉਹਦੇ ਹੇਠ ਉਹਦੇ ਵਿੱਚ ਕੋਈ ਖਾਸ ਚੀਜ਼ ਹੁੰਦੀ ਸੀ ਜੀ, ਕੀ ਹੁੰਦੀ ਸੀ ਜੀ, ਕੋਈ ਹੈ ਜੀ? ਰਾਤ ਨੂੰ ਉਹਨੇ ਵਰਨਾ ਬਣਾ ਸ਼ਰੀਰ ਦੇ ਪੱਤੇ ਬੜਾ, ਤੇ ਉਹ ਬੇੜਾ ਜਿਹਾ ਜਿੱਦਾਂ ਲਗਾਉਣੇ ਆ ਡੰਗਰ ਸਾਰੇ, ਉਹਦੇ ਹੇਠ ਨੀ ਲਗਾਉਣੇ ਗਏ, ਉਹ ਬੰਨਿਆ ਹੁੰਦਾ ਇਤੋਂ ਗਲੀ ਦੇ ਦੋਨੀ ਪਾਸੋਂ। ਅੱਛਾ, ਇਹੀ ਦੱਸਦੇ ਆ। ਹਾਂ, ਤੇ ਉਹਦੇ ਚ ਜੇ ਕਿਸੇ ਨੂੰ ਆਈਡੀਆ ਹੋਵੇ ਤਾਂ ਜ਼ਰੂਰ ਦੱਸਣ ਵੀ ਸਾਡੇ ਉਹਦੇ ਚ ਕੀ ਹੁੰਦਾ ਹੋਵੇਗਾ ਜਿਹਦੇ ਹੇਠ ਦੀ ਲੁਕਾਉਂਦੇ ਬੰਨ ਕੇ। ਚਲੋ, ਮਿਹਰਬਾਨੀ ਜੀ ਕਾਲ ਕਰਨ ਲਈ, ਤੁਹਾਡਾ ਬਹੁਤ ਧੰਨਵਾਦ। ਜ਼ਰੂਰ ਕੋਈ ਨਾ ਕੋਈ ਸਾਇੰਟੀਫਿਕ ਵੀ ਕਾਰਨ ਹੋ ਸਕਦਾ, ਕੋਈ ਸਾਡਾ ਉਹ ਵੀ ਸਾਈਕੋਲੋਜੀਕਲੀ ਵੀ ਹੋ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਉਣੇ ਰਹੋ ਸਰਦਾਰ ਗੁਰਦੀਪ ਸਿੰਘ ਸੰਧਰ ਸਾਹਿਬ। ਹਾਂਜੀ, ਪਸ਼ੂਆਂ ਦੇ ਟੂਣੇ ਦੀ ਗੱਲ ਇਹ ਆ ਜੱਗੀ ਸਾਹਿਬ, ਜੇ ਟੂਣੇ ਦਾ ਰਸਤੇ ਵਾਲੇ ਤਾਂ ਸਾਰੇ ਜਾਣਦੇ ਆ, ਪਰ ਸਾਡੇ ਪਿੰਡ ਜ਼ਰੂਰ ਹੁੰਦਾ ਸੀ ਪਸ਼ੂਆਂ ਦਾ ਟੂਣਾ। ਉਹ ਏਦਾਂ ਹੁੰਦੀ ਸੀ ਵੀ ਦੋ ਕੜਾਹੇ ਉਹਨੇ ਦੋਨੋਂ ਪਾਸੇ ਰੱਖ ਲੈਣੇ, ਤੇ ਥੋੜੀ ਜਿਹੀ ਗਲੀ ਐਸੀ ਹੋਵੇ ਜਿਹੜੀ ਥੋੜੀ ਭੀੜੀ ਹੋਵੇ, ਹੋਰ ਵਾਲੇ ਪਾਸੇ ਪਸ਼ੂ ਨਾ ਜਾ ਸਕਣ, ਇੱਕੋ ਹੀ ਪਸ਼ੂ ਲੰਘੇ ਉਹਦੇ ਵਿੱਚ ਦੀ, ਨਹੀਂ ਇਕੱਠੇ ਹੀ ਲੰਘ ਜਾਣ ਪਸ਼ੂ। ਅੱਛਾ ਅੱਛਾ ਜੀ। ਉਹ ਦੋਨੋਂ ਪਾਸੇ ਕੜਾਹਿਆਂ ਦੇ ਵਿੱਚ ਪਤਾ ਨੀ ਕੀ ਪਾਇਆ ਹੁੰਦਾ ਸੀ, ਉਹਨਾਂ ਚ ਪਿੱਪਲ ਦੇ ਟਾਹਣੀਆਂ ਲੈ ਕੇ ਇਸਦਾ ਇਦਾਂ ਛਿੜਕਦੇ ਹੁੰਦੇ ਸੀ ਪਸ਼ੂ ਨੂੰ, ਇਧਰੋਂ ਡੰਡਾ ਮਾਰ ਦੇਣਾ ਲੋਕਾਂ ਨੇ, ਤੇ ਉਹ ਆਪ ਨੀ ਨਾਲ ਜਾਣਾ ਪਸ਼ੂ। ਅੱਛਾ ਜੀ।
ਤੇ ਉਹ ਪਸ਼ੂਆਂ ਨੇ ਲੰਘ ਜਾਣਾ ਮੋਰ ਦੀ ਇਧਰੋਂ ਵਗਲ ਕੇ ਜਾ ਕੇ ਆਪਣੇ ਪਸ਼ੂ ਫੜ ਲੈਣੇ, ਸਾਰੇ ਪਿੰਡ ਦੇ ਪਸ਼ੂ ਉੱਥੋਂ ਨਗਾਉਣੇ। ਉਹ ਤਾਂ ਹੁੰਦਾ ਸੀ ਜਦੋਂ ਪਸ਼ੂਆਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਸੀ ਪਿੰਡ 'ਚ, ਪਰ ਉਹਦੇ 'ਚ ਜੋ ਰੂਲ ਵੀ ਮੈਂ ਦੱਸਦਾ, ਜਿਹੜਾ ਬਸੀਮਾ ਪਾਰ ਕਰ ਗਿਆ ਉਸ ਪਿੰਡ ਦਾ, ਉਹ ਦੁਬਾਰਾ ਬਸੀਮੇ 'ਚ ਨਹੀਂ ਆ ਸਕਦਾ। ਬਸੀਮਾ ਕੀ ਮਤਲਬ? ਬਸੀਮਾ ਮਤਲਬ ਤੁਹਾਡੇ ਪਿੰਡ ਦੀ ਬਾਉਂਡਰੀ ਹੁੰਦੀ ਨਾ, ਹਾਂਜੀ ਹਾਂਜੀ, ਤੁਹਾਡੇ ਪਿੰਡ ਦੀ ਜ਼ਮੀਨ ਉਹਨੂੰ ਬਸੀਮਾ ਕਹਿੰਦੇ ਹੁਸ਼ਿਆਰਪੁਰ। ਅੱਛਾ ਜੀ, ਹਾਂਜੀ, ਜਿੱਦਾਂ ਸਾਡਾ ਪਿੰਡ ਭਾਨਾ ਆ ਤੇ ਸਾਡੇ ਭਾਨੇ ਦਾ ਬਸੀਮਾ ਜਿੱਥੇ ਜਿੱਥੇ ਉਹ ਜੇ ਬਸੀਮੇ ਨੂੰ ਪਾਰ ਕਰ ਗਿਆ ਤਾਂ ਫਿਰ ਤੁਸੀਂ ਐਂਟਰ ਨਹੀਂ ਕਰ ਸਕਦੇ, ਜੇ ਤੁਸੀਂ ਬਾਹਰ ਆ ਜਿੰਨੀ ਦੇਰ ਟੂਣਾ ਨਹੀਂ ਹੁੰਦਾ ਅੰਦਰ ਨਹੀਂ ਆ ਸਕਦੇ। ਫਿਰ ਉਹ ਰਾਤ ਨੂੰ ਸਾਰਿਆਂ ਦੇ ਨਲਕੇ ਇਹ ਖੋਲ ਕੇ ਰੱਖ ਦਿੰਦੇ ਹੁੰਦੇ ਸੀ, ਉਹਨਾਂ ਦੇ ਕਿੱਲ ਕੋਲ ਕਿੱਲ ਕੱਢ ਦੇਣੀ ਹੱਥੀ। ਅੱਛਾ, ਹਾਂ, ਤੇ ਉਹ ਸਾਰਿਆਂ ਨੇ ਤਿੰਨ ਚਾਰ ਬੰਦਿਆਂ ਨੇ ਪੂਰੇ ਪਿੰਡ 'ਚ ਘੁੰਮ ਕੇ ਐਨ ਬਈ ਤੁਸੀਂ ਚੁੱਲ੍ਹੇ ਨਹੀਂ ਬਾਲਣੇ, ਜੇ ਬੋਆ ਇਹ ਰੂਲ ਐਂਡ ਰੈਗੂਲੇਸ਼ਨ ਸੀਗੇ, ਔਰ ਕੋਈ ਪਿੰਡ ਦਾ ਪਸ਼ੂ ਰਹਿਣ ਨਹੀਂ ਦਿੰਦੇ ਸੀ, ਫੜ ਫੜ ਕੇ ਲਿਆਉਂਦੇ ਸੀ, ਤਾਂ ਇਹ ਕਰਦੇ ਸੀ, ਇਹ ਸੀਗਾ ਇਹ ਪਸ਼ੂਆਂ ਦਾ ਟੂਣਾ। ਮਿਹਰਬਾਨੀ ਜੀ, ਇਹ ਵੈਸੇ ਬੜੀ ਵੱਖਰੀ ਚੀਜ਼ ਲੱਗੀ, ਇਹਦੇ ਪਿੱਛੇ ਹੋ ਸਕਦਾ ਕੋਈ ਸਾਇੰਟੀਫਿਕ ਕਾਰਨ ਵੀ ਹੋਵੇ। ਤੁਹਾਡਾ ਬਹੁਤ ਧੰਨਵਾਦ ਜੀ ਕੁਲਦੀਪ ਸਿੰਘ ਜੀ। ਓਕੇ ਜੀ, ਮਿਹਰਬਾਨੀ ਜੀ ਬਹੁਤ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸੁਰਿੰਦਰ ਸਿੰਘ ਜੀ। ਸਰਦਾਰ ਜਗਤਾਰ ਸਿੰਘ ਜੱਗੀ ਜੀ, ਕੀ ਹਾਲ ਚਾਲ ਵੀਰ ਜੀ? ਬਹੁਤ ਕਿਰਪਾ ਜੀ, ਕਿਰਪਾ ਆਸ਼ੀਰਵਾਦ ਤੁਹਾਡਾ, ਪਰਮਾਤਮਾ ਦੀ ਕਿਰਪਾ, ਵਧੀਆ ਚੱਲ ਰਿਹਾ ਜੀ ਸਾਰਾ ਕੁਛ। ਚਲੋ, ਕਿਰਪਾ ਚਾਹੀਦੀ ਮਹਾਰਾਜ। ਖੰਘ ਜੀ ਲੱਗੀ ਹੋਈ ਉਮਰ ਜੀ? ਨਹੀਂ, ਇਹ ਖੰਘ ਵਾਲੀ ਖੰਘ ਨਹੀਂ ਸੀ, ਇਹ ਜਿੱਦਾਂ ਕੋਈ ਲੱਗ ਜਾਂਦੀ ਨਾ, ਪਾਣੀ ਵੀ ਕਈ ਵਾਰ ਲੱਗ ਜਾਂਦਾ ਗਲੇ 'ਚ। ਸਵਾਸ ਸਵਾਸ 'ਚ ਪਹਿਲਾਂ ਹੁਣ ਬੈਠਾ ਬੈਠਾ ਚੈਰੀਆਂ ਜਿਹੀਆਂ ਹੁੰਦੀਆਂ ਜੀ, ਉਹ ਖਾ ਲਈਆਂ ਜ਼ਿਆਦੇ। ਹਾਂਜੀ, ਜੋ ਗੱਲ ਜੱਗੀ ਜੀ ਹੋਣੀ ਉਹਨੂੰ ਕੋਈ ਨੀ ਦੁਨੀਆਂ ਦੇ ਟਾਲ ਸਕਦਾ ਪਰਮਾਤਮਾ ਤੋਂ ਬਿਨਾਂ। ਜੇ ਉਹਦੇ ਮਨ ਚ ਆ ਜਾਵੇ ਤਾਂ ਜੁਦੀ ਗੱਲ ਆ, ਬਾਕੀ ਗੱਲਾਂ ਤਾਂ ਸਾਰੇ ਕਰਦੇ, ਮਨ ਦੇ ਵੀ ਆ, ਡਰ ਵੀ ਆ। ਚਲੋ, ਜਿਹੜਾ ਕੋਈ ਮੰਨਦਾ ਮੰਨੀ ਜਾਵੇ, ਜਿਹੜਾ ਨਹੀਂ ਮੰਨਦਾ ਨਾ ਮੰਨੇ ਜੀ। ਪਰ ਸਾਡੇ ਪਿੰਡ ਨਾ ਇੱਕ ਪੰਡਿਤ ਜੀ ਸੀਗੇ, ਤੇ ਉਹਨਾਂ ਦਾ ਆਪਣਾ ਤਾਂ ਵਿਆਹ ਨੀ ਹੁਣ ਤੇ ਵੀ ਹੋਇਆ, ਮੇਰੇ ਤੋਂ 10 ਸਾਲ ਛੋਟਾ ਆ। ਤੇ ਹੁਣ ਕਦੇ ਕਹਿਣਾ ਗੁੱਟ ਕੇ ਚੜਾ ਦਿਓ ਕਦੇ ਕੁਛ, ਤੇ ਇੱਕ ਦਿਨ ਮੈਂ ਗਿਆ, ਮੈਂ ਕਿਹਾ ਗੋਪਾਲ ਤੇਰਾ ਆਪਣਾ ਵਿਆਹ ਨੀ ਹੁੰਦਾ, ਲੋਕਾਂ ਦੇ ਵਿਆਹ ਕਰਾਉਣ ਕੇ ਗਿਆ, ਨਹੀਂ ਛੱਡੋ ਪਰੇ ਕੰਮ ਚੱਲੀ ਜਾਣ ਦਿਓ ਮੇਰਾ। ਮੈਂ ਕਿਹਾ ਚਲੋ ਠੀਕ ਆ। ਉਹਨੇ ਸਾਡੇ ਨਾਲੇ ਪਿੰਡ ਸੀ, ਚੋਭਾ ਸੀ ਉੱਥੇ ਦਾ ਨਾ, ਉਹ ਜਿਹੜੇ ਅੱਗੇ ਖੂਹਾਂ 'ਚ ਚੀਜ਼ਾਂ ਜੋ ਡਿੱਗਦੀਆਂ ਸੀ ਉਹ ਚਾਗਟ ਕੱਢ ਕੇ ਲਿਆਉਂਦੇ ਹੁੰਦੇ ਸੀ। ਉਹਨਾਂ ਠੇਕਾ ਕੀਤਾ ਹੁੰਦਾ ਸੀ, ਤੇ ਉਹ ਟੂਣਾ ਉਹਨੂੰ ਕਰਾਉਣਾ ਭਾਈ, ਇੱਕ ਕਾਲਾ ਕੋਕੜ ਤੇ ਲਾਲ ਕਲਗੀ ਹੋਵੇ। ਅੱਛਾ ਜੀ। ਤੇ ਇੱਕ ਲਾਲ ਸ਼ਰਾਬ ਦੀ ਬੋਤਲ ਰਸ ਭਰੀ ਜ਼ਿਆਦਾ ਹੁੰਦੀ ਸੀ ਉਹ, ਤੇ 101 ਰੁਪਈਆ ਜਾਂ 151 ਰੁਪਈਏ ਜਾਂ ਲਲੇਰ ਵਿੱਚ ਪਾ ਕੇ, ਤੇ ਉਹਨਾਂ ਸੌਦਾ ਸੀ ਵੀ ਪੈਸੇ ਮੇਰੇ ਤੇ ਬਾਕੀ ਸਭ ਕੁਝ ਤੇਰਾ। ਹਾਂਜੀ, ਬਹੁਤ ਵਧੀਆ ਚਲਾਇਆ ਸੀ। ਤੇ ਕਹਿੰਦੇ ਚੱਕ ਦੇ ਸਪੀਕਰ ਲਾ ਕੇ ਰੱਬ ਦਾ ਨਾਮ ਸੁਣਾਈਏ ਗਾ ਕੇ, ਉਹ ਮਾੜਾ ਏ ਚੰਗਾ ਭਗਤਾ ਲੁੱਟੀਏ ਲੋਕਾਂ ਨੂੰ ਭਰਮ ਫੈਲਾ ਕੇ, ਉਹ ਮਾੜਾ ਹੈ ਚੰਗਾ ਭਗਤਾ ਲੁੱਟੀਏ ਲੋਕਾਂ ਨੂੰ ਭਰਮ ਫੈਲਾ ਕੇ, ਦਾਨ ਦੇ ਨਾਂ ਤੇ ਪੈ ਆਊ ਹਿਸਾਬ ਕਰਾਂਗੇ ਸ਼ਿਮਲੇ ਜਾ ਕੇ, ਰੱਬ ਦੇ ਡਰ ਤੋਂ ਡਰਾਈ ਚੱਲ ਤੂੰ, ਲੋਕਾਂ ਤੋਂ ਪੈਰੀ ਹੱਥ ਲਵਾਉਣਗੇ ਆ ਕੇ, ਲੋਕ ਪੈਰੀ ਹੱਥ ਲਾਉਣਗੇ ਆ ਕੇ, ਲੀਡਰਾਂ ਨਾਲ ਸੰਬੰਧ ਬਣਾਉਣੇ ਧਰਮ ਦੇ ਨਾਂ ਤੇ ਲੋਕ ਲੜਾ ਕੇ, ਲੀਡਰਾਂ ਨਾਲ ਸੰਬੰਧ ਬਣਾਉਣੇ ਧਰਮ ਦੇ ਨਾਲ ਤੇ ਲੋਕ ਲੜਾ ਕੇ, ਮਰਨ ਦੇ ਭੁੱਖੇ ਸੜਕ ਕਿਨਾਰੇ ਆਪਾਂ ਸੋਣਾ ਚਿਕਣ ਚਿੱਲੀ ਖਾ ਕੇ, ਇਸ ਧੰਦੇ ਵਿੱਚ ਕੋਈ ਨਾ ਘਾਟਾ ਦੇਖ ਲੈ ਭਾਵੇਂ ਖੁਦ ਜਮਾ ਕੇ, ਭੜਕੀ ਦੁਨੀਆ ਵਾਧੂ ਫਿਰਦੀ ਚੱਲ ਅਲੀ ਕੇ ਲੁੱਟੀਏ ਡੇਰਾ ਪਾ ਕੇ, ਭੜਕੀ ਦੁਨੀਆ ਵਾਧੂ ਫਿਰਦੀ ਚੱਲ ਉਹ ਲੁੱਟੀਏ ਡੇਰਾ ਪਾ ਕੇ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਨਾਲ ਦੀ ਨਾਲ ਇੱਕ ਬ੍ਰੇਕ ਲੈਂਦੇ ਜੀ, ਬ੍ਰੇਕ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਸਮਾਂ ਬਚੂਗਾ ਕਰਨ ਵਾਸਤੇ, ਜੇ ਸਮਾਂ ਬਚਿਆ ਤਾਂ ਜ਼ਰੂਰ ਇੱਕ ਅੱਧੀ ਕਾਲ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਬ੍ਰੇਕ ਦੇਖਦੇ ਰਹੋ ਜਸ ਪੰਜਾਬੀ। ਪ੍ਰੋਗਰਾਮ ਦਾ ਸਮਾਂ ਖਤਮ ਹੈ ਜੀ, ਕਾਲਾਂ ਹਜੇ ਕਾਫੀ ਸੀਗੀਆਂ, ਧੀਰ ਸਾਹਿਬ ਦੀ ਕਾਲ ਵੀ ਹਜੇ ਲਾਈਨ 'ਚ ਲੱਗੀ ਸੀ, ਮੈਂ ਮੁਆਫੀ ਚਾਹੁੰਦਾ ਸਾਰਿਆਂ ਕੋਲੋਂ, ਹੋਰ ਕਾਲਾਂ ਨਹੀਂ ਲੈਣੀਆਂ। ਸੋ ਦੁਬਾਰਾ ਫਿਰ ਇਹ ਰੱਖਾਂਗੇ ਜੀ ਵਿਸ਼ਾ, ਇਹ ਯਾਦਾਂ ਤਾਜ਼ੀਆਂ ਕਰਕੇ ਵਧੀਆ ਲੱਗਦਾ, ਇੱਕ ਵੱਖਰੀ ਤਰ੍ਹਾਂ ਦਾ ਆਨੰਦ ਆਉਂਦਾ ਇਹਨਾਂ ਚੀਜ਼ਾਂ ਨੂੰ ਵੀ ਚੇਤੇ ਕਰਕੇ, ਚਾਹੇ ਉਹ ਉਹਨਾਂ ਦਾ ਮਤਲਬ ਕੋਈ ਵੀ ਸੀ ਨਹੀਂ ਸੀ, ਫਿਰ ਅਸੀਂ ਵਿਸ਼ਾ ਜ਼ਰੂਰ ਰੱਖਾਂਗੇ। ਅਤੇ ਕੋਈ ਤੁਸੀਂ ਜਾਣਕਾਰੀ ਚਾਹੁੰਦੇ ਹੋ ਜੀ, ਜਾਂ ਜਾਣਕਾਰੀ ਦੇਣੀ ਚਾਹੁੰਦੇ ਹੋ, ਕੋਈ ਈਵੈਂਟ ਕਰਾਉਣੀ ਚਾਹੁੰਦੇ ਹੋ, ਲਾਈਵ ਕਰਾਉਣਾ ਚਾਹੁੰਦੇ ਹੋ, ਪ੍ਰੋਗਰਾਮ ਤਕਰੀਬਨ ਖੁੱਲ੍ਹ ਗਏ ਨੇ ਹੁਣ, ਇਸ ਉਮੀਦ ਨਾਲ ਕਿ ਨਵਾਂ ਕੋਈ ਸਿਆਪਾ ਨਹੀਂ ਖੜ੍ਹਾ ਹੋਊਗਾ ਕੋਵਿਡ ਦਾ,
ਸੋ ਤੁਸੀਂ ਕੋਈ ਵੀ ਪ੍ਰੋਗਰਾਮ ਕਰਾਉਣਾ ਚਾਹੁੰਦੇ ਹੋ, ਖਬਰਸਾਰ ਹੈਗੀ ਤਾਂ ਈਮੇਲ ਕਰ ਸਕਦੇ ਹੋ ਜੱਗੀ ਐਟ ਜਸਟ ਬ੍ਰੋਡਕਾਸਟਿੰਗ ਡੋਟ ਕੋਮ ਜਾਂ ਫਿਰ ਇਨਫੋ ਐਟ ਜਸਟ ਬ੍ਰੋਡਕਾਸਟਿੰਗ ਡੋਟ ਕੋਮ। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ 2095033 62 ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।